ਸਲੋਕ ਧਨ ਧਨ ਕਹਾਂ ਪੁਕਾਰਤੇ ਮਾਇਆ ਮੋ ਸਭ ਪੂਰ ਨਾਮ ਬਿਹੂਨੇ ਨਾਨਕ ਹੋਤ ਜਾਤ ਸਭ ਧੂਰ ਪਵੜੀ ਤੱਦਾ ਧੂਰ ਪੁਨੀਤ ਤੇਰੇ ਜਨੁਆ ਧਨ ਤੇਉ ਜਿਹੇ ਰੁਚ ਪਿਆ ਮਨੁਆ ਧਨ ਨਹੀਂ ਬਾਛੈ ਸੁਰਗ ਨਾਛੈ ਅਤ ਪ੍ਰੈ ਪ੍ਰੀਤ ਸਾਧ ਰਜ ਰਚ ਹੈ ਧੰਦੇ ਕਹਾਂ ਬਿਆਪੈ ਤਾਹੂ ਜੋ ਏਕ ਛਾੜ ਅਨਕਤ ਨ ਜਾਹੂ ਜਾ ਕੈ ਹੀਐ ਦਿਓ ਪ੍ਰਭ ਨਾਮ ਨਾਨਕ ਸਾਧ ਪੂਰਨ ਭਗਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਿਕਾਰਯੋਗ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਗੁਰੂ ਸਵਾਰੇ ਸਤਸੰਗੀ ਜਨੋ ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਮਿਹਰ ਬਖਸ਼ਿਸ਼ ਕੀਤੀ ਹੈ। ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਰਾਗ ਗੌੜੀ ਦੇ ਵਿੱਚ 52 ਅੱਖਰੀ ਜਿਸ ਦੀ ਲੜੀਵਾਰ ਵਿਚਾਰ ਆਪਾਂ ਰਲ ਮਿਲ ਕੇ ਸਤਿਗੁਰਾਂ ਦੀ ਮਿਹਰ ਦਾ ਸਦਕਾ ਕਰਨ ਦਾ ਯਤਨ ਕਰਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਇਸ ਪਾਵਨ ਬਾਣੀ ਦੀ ਚੌਥੀ ਪੌੜੀ ਅਤੇ ਸੰਬੰਧਿਤ ਸਲੋਕ ਦਾ ਪਾਠ ਆਪ ਸਰਬੱਤ ਸੰਗਤ ਨੇ ਸ਼ਰਵਣ ਕੀਤਾ ਹੈ। ਮਨੁੱਖ ਦੀ ਬੁਨਿਆਦੀ ਜੀਵਨ ਦੀਆਂ ਕੁਝ ਲੋੜਾਂ ਹਨ ਜਿਸ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸੇਧ ਬਖਸ਼ਿਸ਼ ਕਰਦਿਆਂ ਹੋਇਆਂ ਕਿਹਾ ਹੈ ਕਿ ਜੋ ਮਨੁੱਖ ਦੇ ਜੀਵਨ ਜਿਉਣ ਵਾਸਤੇ ਜ਼ਰੂਰਤਾਂ ਹਨ ਲੋੜਾਂ ਹਨ ਮਨੁੱਖ ਨੇ ਕਿਰਤ ਵਿਰਤ ਕਰਦਿਆਂ ਹੋਇਆਂ ਉਹਨਾਂ ਲੋੜਾਂ ਦੀ ਪੂਰਤੀ ਵਾਸਤੇ ਸਦਾ ਯਤਨ ਕਰਨਾ ਹੈ। ਇਸੇ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਧਰਮ ਦੀ ਕਿਰਤ ਨੂੰ ਬਹੁਤ ਸਲਾਹਿਆ ਗਿਆ ਹੈ ਤੇ ਕਿਰਤੀ ਨੂੰ ਬਹੁਤ ਮਾਣ ਤੇ ਸਨਮਾਨ ਦਿੱਤਾ ਗਿਆ ਹੈ ਕਿਉਂਕਿ ਕਿਰਤੀ ਹੀ ਹੈ ਜਿਹੜਾ ਆਪਣੇ ਉਦਮ ਨਾਲ ਆਪਣੇ ਯਤਨ ਨਾਲ ਆਪਣੀ ਮਿਹਨਤ ਨਾਲ ਆਪਣੇ ਜੀਵਨ ਨੂੰ ਜਿਉਣ ਵਾਸਤੇ ਸਹੂਲਤਾਂ ਪੈਦਾ ਕਰ ਲੈਂਦਾ ਹੈ ਤੇ ਕਿਰਤੀ ਹੀ ਹੈ ਜਿਹੜਾ ਆਪਣੇ ਦਰਵਾਜ਼ੇ ਉੱਤੇ ਆਏ ਹੋਏ ਕਿਸੇ ਲੋੜਵੰਦ ਦੀ ਮਦਦ ਕਰ ਸਕਦਾ ਹੈ। ਇਸ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਵਿੱਚ ਇਹ ਸਿਧਾਂਤ ਸਾਨੂੰ ਬਖਸ਼ਿਆ ਗਿਆ ਘਾਲ ਖਾਏ ਕਿਸੇ ਹੱਥੋਂ ਦੇ ਨਾਨਕ ਰਾਹ ਪਛਾਣੈ ਸੇ ਹੇ ਨਾਨਕ ਉਹਨਾਂ ਨੇ ਧਰਮ ਦਾ ਅਸਲ ਰਾਹ ਪਛਾਣਿਆ ਹੈ ਜਾਣਿਆ ਹੈ ਸਮਝਿਆ ਹੈ ਜਿਹੜੇ ਆਪ ਘਾਲਣਾ ਘਾਲ ਕੇ ਕਿਰਤ ਕਰਕੇ ਆਪਣੇ ਜੀਵਨ ਦਾ ਨਿਰਵਾਹ ਕਰਦੇ ਨੇ ਅਤੇ ਕਿਸੇ ਹੱਥੋਂ ਦੇ ਲੋੜਵੰਦਾਂ ਦੇ ਭਲੇ ਵਾਸਤੇ ਉਹਨਾਂ ਦੀ ਲੋੜ ਪੂਰੀ ਕਰਨ ਵਾਸਤੇ
ਕੁਝ ਆਪਣੇ ਹੱਥੋਂ ਆਪਣੀ ਕਿਰਤ ਵਿੱਚੋਂ ਕੁਝ ਹਿੱਸਾ ਕੱਢਦੇ ਹਨ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਛਠਮ ਪੀਰ ਮਹਾਰਾਜ ਨੂੰ ਗੁਜਰਾਤ ਦੇ ਫਕੀਰ ਸ਼ਾਹ ਦੌਲਾ ਨੇ ਇਹ ਪ੍ਰਸ਼ਨ ਕੀਤਾ ਸੀ। ਭਾਵੇਂ ਉਹ ਗੋਸ਼ਟੀ ਇਤਿਹਾਸ ਦੀਆਂ ਸਾਖੀਆਂ ਵਿੱਚ ਬੜੀ ਲੰਮੇਰੀ ਹੈ, ਪਰ ਸੰਖੇਪ ਮਾਤਰ ਜਿੰਨਾ ਕੁ ਆਪਣੇ ਇਸ ਵਿਸ਼ੇ ਨਾਲ ਗੱਲ ਦਾ ਸੰਬੰਧ ਹੈ ਆਪਾਂ ਉਨੀ ਕੁ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਜਿਹੜਾ ਪ੍ਰਸ਼ਨ ਕੀਤਾ ਸ਼ਾਹ ਦੌਲਾ ਫਕੀਰ ਨੇ, ਸ਼ਾਹ ਦੌਲਾ ਬਾਬਤ ਇਤਿਹਾਸ ਵਿੱਚ ਪੜ੍ਹਦਿਆਂ ਹੋਇਆਂ ਇਹ ਲਿਖਿਆ ਹੋਇਆ ਹੈ ਕਿ ਉਹ ਬੜਾ ਭਲਾ ਕਰਨ ਵਾਲਾ, ਬੜਾ ਬੇਨਿਆਜ, ਬੜਾ ਬੇਪਰਵਾਹ ਪਰ ਬੜਾ ਭਲਾ ਮਨੁੱਖ ਸੀ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਜਿਸ ਵੇਲੇ ਮਿਲਿਆ ਤਾਂ ਕੁਝ ਗੱਲਾਂ, ਕੁਝ ਸਵਾਲ ਉਹਦੇ ਮਨ ਵਿੱਚ ਪੈਦਾ ਹੋਏ। ਉਹਨਾਂ ਸਵਾਲਾਂ ਦੇ ਵਿੱਚੋਂ ਇੱਕ ਸਵਾਲ ਇਹ ਸੀ ਕਿ ਹੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ, ਦੁਨੀਆਂ ਦੇ ਧਨ, ਦੁਨੀਆਂ ਦੇ ਪਦਾਰਥ ਨਾਲ ਸਾਂਝ ਰੱਖਣ ਵਾਲਾ ਕੋਈ ਫਕੀਰ ਕਿਵੇਂ ਹੋ ਸਕਦਾ ਹੈ? ਫਕੀਰ ਤੇ ਉਹ ਹੀ ਹੁੰਦਾ ਜਿਹੜਾ ਸਾਰਾ ਕੁਝ ਛੱਡ ਕੇ ਬਿਲਕੁਲ ਇੱਕ ਪਾਸੇ ਹੋ ਜਾਵੇ। ਪਰ ਮੈਂ ਵੇਖ ਰਿਹਾ ਤੁਸੀਂ ਆਪਣੇ ਗੁਜ਼ਾਰੇ ਲਾਇਕ ਚੀਜ਼ਾਂ, ਵਸਤੂਆਂ, ਧਨ, ਪਦਾਰਥ, ਘਰ ਪਰਿਵਾਰ, ਗ੍ਰਿਸਤੀ, ਇਹ ਸਾਰੀਆਂ ਚੀਜ਼ਾਂ ਤੁਹਾਡੇ ਕੋਲ ਨੇ। ਫਿਰ ਇਹੋ ਜਿਹੀ ਹਾਲਤ ਵਿੱਚ ਜੀਣ ਵਾਲਾ ਫਕੀਰ ਕਿਵੇਂ ਹੋ ਸਕਦਾ? ਕਿਉਂਕਿ ਅਸਾਂ ਤਾਂ ਸਦੀਆਂ ਤੋਂ ਇਹੀ ਗੱਲ ਸੁਣ ਰੱਖੀ ਹੈ ਤੇ ਮੰਨ ਰੱਖੀ ਹੈ ਕਿ ਜਿਹੜਾ ਸਾਰੇ ਪਦਾਰਥਾਂ ਨੂੰ ਤਿਆਗ ਕੇ ਬਿਲਕੁਲ ਤਿਆਗੀ ਤੇ ਬੇਨਿਆਜ ਹੋ ਜਾਏ ਉਹ ਬੰਦਾ ਹੀ ਖੁਦਾ ਦੀ ਇਬਾਦਤ ਵਿੱਚ ਆਪਣੇ ਆਪ ਨੂੰ ਲੀਨ ਕਰ ਸਕਦਾ, ਜਿਸ ਦਾ ਸੰਬੰਧ ਰਾਈ ਮਾਤਰ ਵੀ ਦੁਨੀਆਂ ਦੇ ਕਿਸੇ ਪਦਾਰਥ ਨਾਲ ਕਿਸੇ ਪੱਖੋਂ ਜੁੜਿਆ ਹੋਇਆ ਹੈ ਉਹ ਤਿਆਗੀ ਨਹੀਂ ਬਣ ਸਕਦਾ ਤੇ ਤਿਆਗ ਕੀਤੇ ਬਿਨਾਂ ਬੰਦਗੀ ਨਹੀਂ ਹੋ ਸਕਦੀ। ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇਸ ਦਾ ਜੋ ਉੱਤਰ ਦਿੱਤਾ, ਇਸ ਦੇ ਉੱਤਰ ਵਿੱਚ ਇੱਕ ਗੱਲ ਕਹੀ ਉਹ ਸੀ ਕਿ ਹੇ ਫਕੀਰ ਜੀ, ਸ਼ਾਹ ਦੌਲਾ ਜੀ, ਦੌਲਤ ਸਾਡੇ ਵਾਸਤੇ ਗੁਜਰਾਨ ਹੈ। ਗੁਜਰਾਨ ਦਾ ਮਤਲਬ ਹੁੰਦਾ ਹੈ ਗੁਜ਼ਾਰਾ ਕਰਨ ਵਾਲੀ ਚੀਜ਼, ਜਿਹਦੇ ਨਾਲ ਜੀਵਨ ਦਾ ਨਿਰਵਾਹ ਭਲਾ ਹੁੰਦਾ ਰਹੇ, ਜੀਵਨ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਰਹਿਣ, ਜੀਵਨ ਚੰਗੇ ਢੰਗ ਨਾਲ ਅੱਗੇ ਚੱਲਦਾ ਰਹੇ, ਜੋ ਜ਼ਰੂਰਤਾਂ ਨੇ ਉਹਨਾਂ ਦੀ ਪੂਰਤੀ ਹੁੰਦੀ ਰਹੇ। ਇਸ ਵਾਸਤੇ ਅਸੀਂ ਮਾਇਆ ਨੂੰ ਗੁਜਰਾਨ ਸਮਝਿਆ, ਮਨੋਰਥ ਨਹੀਂ ਸਮਝਿਆ ਜੀਵਨ ਦਾ, ਇਹ ਜੀਵਨ ਦਾ ਲਕਸ਼ ਨਹੀਂ, ਇਹ ਜੀਵਨ ਦਾ ਮਨੋਰਥ ਨਹੀਂ, ਇਹ ਜੀਵਨ ਦਾ ਮਕਸਦ ਏਮ ਨਹੀਂ, ਪਰ ਜੀਵਨ ਨੂੰ ਜਿਉਣ ਦਾ ਇੱਕ ਸਾਧਨ ਜ਼ਰੂਰ ਹੈ। ਇਸ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਦੇ ਵਿੱਚ ਦੁਨੀਆਂ ਦੇ ਧਨ ਨੂੰ, ਦੁਨੀਆਂ ਦੇ ਪਦਾਰਥ ਨੂੰ, ਵਸਤੂਆਂ ਨੂੰ ਸਾਧਨ ਮੰਨਿਆ ਗਿਆ ਕਿ ਇਹ ਸਾਧਨ ਨੇ। ਇਸ ਸਾਧਨ ਦੀ ਵਰਤੋਂ ਕਰਕੇ ਮਨੁੱਖ ਨੇ ਆਪਣੇ ਜੀਵਨ ਦੀਆਂ ਜ਼ਰੂਰਤਾਂ, ਲੋੜਾਂ ਪੂਰੀਆਂ ਕਰਦਿਆਂ ਇੱਕ ਚੰਗਾ ਜੀਵਨ ਜਿਉਣ ਦਾ ਯਤਨ ਕਰਨਾ ਹੈ, ਕੋਸ਼ਿਸ਼ ਕਰਨੀ ਹੈ। ਇਹ ਤਾਂ ਹੈ ਇੱਕ ਪੱਖ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਦੁਨੀਆਂ ਦੇ ਧਨ ਲਈ, ਪਦਾਰਥ ਲਈ, ਮਾਇਆ ਲਈ ਸਾਡੇ ਸਾਹਮਣੇ ਰੱਖਿਆ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਇੱਕ ਹੋਰ ਸਾਧੂ ਦੀ ਗੋਸ਼ਟੀ ਦਾ ਜ਼ਿਕਰ ਇਤਿਹਾਸ ਵਿੱਚ ਆਉਂਦਾ ਹੈ। ਉਸ ਦਾ ਨਾਮ ਸੀ ਸਮਰੱਥ ਰਾਮਦਾਸ। ਉਹ ਸ਼ਿਵਾਜੀ ਮਰਾਠਾ ਦਾ ਧਾਰਮਿਕ ਆਗੂ ਸੀ। ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਉਸ ਨੇ ਵੇਖਿਆ ਕਿ ਸ਼ਸਤਰ ਪਹਿਨੇ ਹੋਏ ਹਨ, ਬੜੇ ਚੰਗੇ ਵਸਤਰ ਆਪਣੇ ਸਰੀਰ ਤੇ ਧਾਰਨ ਕੀਤੇ ਹੋਏ ਨੇ,
ਪਰ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਉਹਨਾਂ ਦੇ ਸੇਵਕ ਧਾਰਮਿਕ ਆਗੂ ਵੀ ਮੰਨਦੇ ਹਨ, ਤਾਂ ਉਹਦੇ ਮਨ ਵਿੱਚ ਇਹ ਪ੍ਰਸ਼ਨ ਉੱਠਿਆ ਕਿ ਇਸ ਤਰ੍ਹਾਂ ਦੀ ਦਿੱਖ ਵਿੱਚ ਰਹਿਣਾ, ਇਸ ਤਰ੍ਹਾਂ ਦੁਨੀਆਂ ਦੇ ਪਦਾਰਥਾਂ ਨਾਲ ਘਰ ਪਰਿਵਾਰ ਗ੍ਰਿਸਤੀ ਨਾਲ ਸੰਬੰਧ ਰੱਖਣਾ ਤੇ ਆਮ ਸੰਸਾਰੀ ਲੋਕਾਂ ਵਾਂਗ ਖਾਣਾ ਪੀਣਾ ਪਹਿਨਣਾ, ਇਹ ਸਾਰਾ ਕੁਝ ਕਰਦੇ ਹੋਇਆਂ ਭਲਾ ਤੁਸੀਂ ਰੱਬ ਦੀ ਬੰਦਗੀ ਵਾਲੇ ਕਿਵੇਂ ਹੋ ਸਕਦੇ ਹੋ? ਕਿਉਂਕਿ ਭਾਰਤ ਵਿੱਚ ਸਦੀਆਂ ਤੋਂ ਇਹੀ ਪ੍ਰਚਲਿਤ ਹੈ, ਜਿਸ ਨੇ ਸਭ ਕੁਝ ਛੱਡ ਦਿੱਤਾ ਉਹ ਰੱਬ ਦੇ ਨੇੜੇ ਹੋ ਗਿਆ, ਪਰ ਜਿਹੜਾ ਘਰ ਪਰਿਵਾਰ ਵਿੱਚ ਰਹਿੰਦਿਆਂ ਕਿਰਤਕਾਰ ਕਰਦਾ ਉਹ ਰੱਬ ਨੂੰ ਜਪ ਨਹੀਂ ਸਕਦਾ, ਇਹ ਉਹਦੇ ਵੱਸ ਦੀ ਗੱਲ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬੜੀ ਪਿਆਰੀ ਗੱਲ ਸਮਰੱਥ ਰਾਮਦਾਸ ਨੂੰ, ਉਸ ਸੰਨਿਆਸੀ ਸਾਧੂ ਨੂੰ ਆਖੀ। ਸਤਿਗੁਰੂ ਕਹਿਣ ਲੱਗੇ ਵੀ ਗੁਰੂ ਨਾਨਕ ਮਹਾਰਾਜ ਨੇ ਮਾਇਆ ਤਿਆਗੀ ਸੀ, ਸੰਸਾਰ ਨਹੀਂ ਤਿਆਗਿਆ। ਕਿ ਦੁਨੀਆਂ ਦੀ ਦੌਲਤ ਜਿਹੜੀ ਹੈ, ਧਨ ਪਦਾਰਥ ਜਿਹੜਾ ਹੈ, ਗੁਜ਼ਾਰਾ ਕਰਨ ਵਾਸਤੇ ਹੈ, ਜੀਵਨ ਦੀਆਂ ਲੋੜਾਂ ਪੂਰੀਆਂ ਹੋਣ, ਇਸ ਵਾਸਤੇ ਮਨੁੱਖ ਨੂੰ ਕਿਰਤ ਕਰਨੀ ਚਾਹੀਦੀ ਹੈ, ਪੈਦਾਇਸ਼ ਕਰਨੀ ਚਾਹੀਦੀ ਹੈ, ਸੰਸਾਰ ਦੇ ਅੰਦਰ ਐਸੇ ਯਤਨ ਉਦਮ ਕਰਦੇ ਰਹਿਣਾ ਚਾਹੀਦਾ ਹੈ। ਪਰ ਨਾਲ ਨਾਲ ਮਹਾਰਾਜ ਨੇ ਆਖਿਆ ਵੀ ਜਿੱਥੋਂ ਤੱਕ ਤੁਹਾਡਾ ਸੰਬੰਧ ਹੈ ਨਾ, ਤੁਸੀਂ ਇਹ ਭਰਮ ਪਾਲ ਕੇ ਬੈਠ ਗਏ ਵੀ ਗੁਰੂ ਨਾਨਕ ਮਹਾਰਾਜ ਦੁਨੀਆਂ ਦੇ ਤਿਆਗੀ ਸਨ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਮ ਗ੍ਰਿਸਤੀਆਂ ਵਾਂਗ ਵਿਚਰਦੇ ਹਨ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵੀ ਗ੍ਰਿਸਤੀ ਸਨ, ਉਹਨਾਂ ਵੀ ਕਿਰਤ ਕੀਤੀ, ਉਹਨਾਂ ਵੀ ਗੁਜ਼ਾਰੇ ਵਾਸਤੇ ਧਨ ਪਦਾਰਥ ਕਮਾਉਣ ਨੂੰ ਗੁਨਾਹ ਨਹੀਂ ਮੰਨਿਆ, ਬਲਕਿ ਬਾਣੀ ਦੇ ਵਿੱਚ ਬੜੇ ਸਪਸ਼ਟ ਸੰਕੇਤ ਕਰ ਦਿੱਤੇ ਇਹ ਕੋਈ ਪਾਪ ਨਹੀਂ ਹੈ, ਇਹ ਕੋਈ ਗੁਨਾਹ ਨਹੀਂ ਹੈ। ਹਾਂ, ਆਪਣੇ ਜੀਵਨ ਨੂੰ ਜਿਉਂਦਿਆਂ ਹੋਇਆਂ ਮਨੁੱਖ ਲਾਲਚ ਵਸ, ਲੋਭ ਵਸ, ਸਵਾਰਥ ਵਸ ਇਕੱਠਾ ਕਰਨ ਦੀ ਭਾਵਨਾ ਨਾਲ ਜੇ ਮਕਸਦ ਹੀ ਇਹ ਬਣਾ ਲਵੇ ਵੀ ਬਸ ਧਨ ਹੀ ਹੋਣਾ ਚਾਹੀਦਾ, ਧਨ ਹੀ ਹੋਣਾ ਚਾਹੀਦਾ, ਤੇ ਉਹਦੇ ਲਈ ਬੇਈਮਾਨੀ ਕਰੇ, ਰਿਸ਼ਵਤ ਲਵੇ, ਚੋਰੀ ਕਰੇ, ਜ਼ੁਲਮ ਕਰੇ, ਧੱਕਾ ਕਰੇ, ਫਿਰ ਮਹਾਰਾਜ ਕਹਿੰਦੇ ਨੇ ਇਹ ਕੰਮ ਗਲਤ ਹੈ, ਇਹ ਜੀਵਨ ਸਹੀ ਨਹੀਂ। ਇਸ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਣੀ ਦੇ ਵਿੱਚ ਫਰਮਾਇਆ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਕਚੋੜਾ। ਤੋ ਗਰੀਬ ਨਵਾਜ ਸਤਿਗੁਰੂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ, ਸਾਧੂ ਜੀ, ਗੁਰੂ ਨਾਨਕ ਮਹਾਰਾਜ ਮਾਇਆ ਦੇ ਤਿਆਗਣ ਦੀ ਵਕਾਲਤ ਕਰਦੇ ਨੇ, ਸੰਸਾਰ ਨੂੰ ਤਿਆਗਣ ਦੀ ਵਕਾਲਤ ਨਹੀਂ ਕਰਦੇ। ਵੇਖੋ ਗੱਲ ਕਿੱਡੀ ਖੂਬਸੂਰਤ ਹੈ, ਸੰਸਾਰ ਨੂੰ ਛੱਡਣਾ ਤੇ ਮਾਇਆ ਨੂੰ ਛੱਡਣਾ ਦੋ ਵੱਖਰੇ ਵੱਖਰੇ ਵੱਖਰੀਆਂ ਵੱਖਰੀਆਂ ਗੱਲਾਂ ਨੇ। ਗ੍ਰਿਸਤ ਵਿੱਚ ਰਹਿੰਦਿਆਂ ਹੋਇਆਂ ਵੀ ਧਰਮੀ ਮਨੁੱਖ ਜਿਹੜਾ ਮਾਇਆ ਦਾ ਤਿਆਗੀ ਹੋ ਸਕਦਾ। ਮਾਇਆ ਕੀ ਹੈ? ਇਹ ਮਾਇਆ ਜਿੱਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਵੀ ਜਿਹੜੀ ਚੀਜ਼ ਸੱਚ ਨੂੰ ਧਰਮ ਨੂੰ ਕਮਾਉਣ ਵਿੱਚ ਰੁਕਾਵਟ ਬਣਦੀ ਹੋਵੇ ਉਹ ਰੁਕਾਵਟ ਪਾਸੇ ਕਰ ਲੈਣੀ ਹੈ। ਇਹ ਨਹੀਂ ਵੀ ਖਾਣਾ ਛੱਡ ਦਿਓ, ਪਹਿਨਣਾ ਛੱਡ ਦਿਓ, ਜੀਵਨ ਦੀਆਂ ਹੋਰ ਸੁੱਖ ਸਹੂਲਤਾਂ ਦਾ ਤਿਆਗ ਕਰ ਦਿਓ, ਕੋਈ ਜ਼ਰੂਰੀ ਨਹੀਂ। ਸਤਿਗੁਰੂ ਤਾਂ ਉਹ ਤਿਆਗ ਕਰਨ ਵਾਲੇ ਲੋਕਾਂ ਨੂੰ ਸਮਝਾਉਂਦੇ ਰਹੇ, ਭਾਈ ਆਹ ਨਹੀਂ ਸੀ ਛੱਡਣਾ, ਰੱਬ ਦੀ ਇਬਾਦਤ ਵਾਸਤੇ ਪਤਾ ਕਿਹੜਾ ਤਿਆਗ ਲੋੜੀਂਦਾ, ਤਿਆਗਨਾ ਤਿਆਗਨ ਨੀਕਾ, ਕਾਮ ਕ੍ਰੋਧ ਲੋਭ ਤਿਆਗਨਾ, ਆ ਤਿਆਗ ਦੇ ਨਾਲ ਬੰਦਗੀ ਹੁੰਦੀ ਹੈ, ਇਹ ਤਿਆਗ ਜ਼ਰੂਰੀ ਹੈ। ਭੁੱਖ ਲੱਗੀ ਤੋਂ ਖਾ ਲੈਣਾ, ਸੰਜਮ ਨਾਲ ਖਾਣਾ, ਇਹ ਕੋਈ ਗੁਨਾਹ ਤੇ ਨਹੀਂ, ਇਹ ਹੁਣ ਕੁਦਰਤ ਨੇ ਮਨੁੱਖ ਦੇ ਸਰੀਰ ਦੀ ਲੋੜ ਬਣਾਈ ਹੈ, ਭੁੱਖ ਪੈਦਾ ਕੀਤੀ ਹੈ ਤੇ ਮਨੁੱਖ ਖਾਏਗਾ ਵੀ, ਲੋੜ ਪੈਦਾ ਕੀਤੀ ਹੈ ਮਨੁੱਖ ਪਹਿਨੇਗਾ ਵੀ, ਇਹ ਤਾਂ ਸਰੀਰ ਦੀਆਂ ਜੀਵਨ ਦੀਆਂ ਨਿਰਵਾਹ ਵਾਸਤੇ ਜ਼ਰੂਰਤਾਂ ਹਨ।
ਇਹ ਤਾਂ ਹੈ ਇੱਕ ਪੱਖ ਜਿਸ ਦੀ ਗੱਲ ਆਪਾਂ ਕਰ ਰਹੇ ਹਾਂ ਵੀ ਸਤਿਗੁਰੂ ਬਾਣੀ ਚ ਕਹਿੰਦੇ ਨੇ ਗ੍ਰਹਿ ਸ਼ੋਭਾ ਜਾ ਕਹਿ ਰੇ ਨਾਹੇ ਆਵਤ ਪਈਆ ਖੂਦੇ ਜਾਹੇ। ਤੋਂ ਦੂਸਰਾ ਪੱਖ ਵੀ ਬਾਣੀ ਨੇ ਬਿਆਨ ਕੀਤਾ। ਦੂਸਰਾ ਪੱਖ ਕੀ ਹੈ ਕਿ ਮਨੁੱਖ ਸੰਸਾਰ ਦੇ ਅੰਦਰ ਮਨੋਰਥ ਹੀ ਇਹ ਮਿਥ ਲਵੇ ਵੀ ਮੇਰੇ ਕੋਲ ਧਨ ਹੀ ਹੋਣਾ ਚਾਹੀਦਾ, ਬਹੁਤ ਹੋਣਾ ਚਾਹੀਦਾ, ਜਿਹਦੀ ਲਿਮਿਟ ਕੋਈ ਨਹੀਂ, ਜਿਹਦੀ ਹੱਦਬੰਦੀ ਕੋਈ ਨਹੀਂ। ਉਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਹਾਂ ਇਹ ਹੈ ਕਿ ਮਨੁੱਖ ਆਪਣੀ ਧਰਮ ਕਿਰਤ ਕਰਦਿਆਂ ਬਹੁਤਾ ਕਮਾ ਲਵੇ, ਉਹਦੀ ਵੀ ਕੋਈ, ਮਹਾਰਾਜ ਨੇ ਇਹ ਨਹੀਂ ਕਿਹਾ ਵੀ ਬਹੁਤਾ ਨਾ ਹੋਵੇ, ਬਲਕਿ ਇੱਥੋਂ ਤੱਕ ਕਿ ਮੋਤੀ ਤਾਂ ਮੰਦਰ ਉਸਨੇ ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀ ਪਿਆ ਵੈ ਚਾਓ, ਪਰ ਕੰਡੀਸ਼ਨ ਸ਼ਰਤ ਇਹ ਮਤ ਦੇਖ ਭੂਲਾਂ ਵਿਸਰੈ ਤੇਰਾ ਚੇਤਨਾ ਆਵੇ ਨਾ। ਪਰ ਜੇ ਮਕਸਦ ਹੀ ਇਹ ਹੈ ਵੀ ਹੋਣਾ ਚਾਹੀਦਾ, ਭਾਵੇਂ ਧੱਕਾ ਕਰਕੇ ਇਕੱਠਾ ਕਰਾਂ, ਬੇਈਮਾਨੀ ਕਰਕੇ ਕਰਾਂ, ਚੋਰੀ ਕਰਕੇ ਕਰਾਂ, ਰਿਸ਼ਵਤ ਲੈ ਕੇ ਕਰਾਂ, ਤਾਂ ਸਤਿਗੁਰੂ ਮਹਾਰਾਜ ਕਹਿੰਦੇ ਨੇ ਜਿਹੜੇ ਇਸ ਤਰ੍ਹਾਂ ਦੀ ਸੋਚ ਰੱਖਦੇ ਹਨ ਉਹ ਮਾਇਆ ਦੇ ਗ੍ਰਸੇ ਹੋਏ, ਅਗਿਆਨਤਾ ਦੇ ਗ੍ਰਸੇ ਹੋਏ ਅੰਨੇ ਜੀਵ ਹਨ, ਉਹ ਮਾਇਆ ਦੇ ਮੋਹ ਚ ਅੰਨੇ ਹੋ ਗਏ ਨੇ, ਉਹਨਾਂ ਨੂੰ ਹੋਰ ਕੁਝ ਸੋਚਦਾ ਹੀ ਨਹੀਂ, ਨਾ ਕੋਈ ਅਸੂਲ, ਨਾ ਕੋਈ ਧਰਮ, ਨਾ ਕੋਈ ਦੀਨ ਦੀ ਗੱਲ, ਨਾ ਕੋਈ ਭਲੇ ਤੇ ਪਰਉਪਕਾਰ ਦੀ ਗੱਲ, ਬਸ ਇੱਕੋ ਹੀ ਖਿਆਲ ਸੁਰਤ ਵਿੱਚ ਹਰ ਵੇਲੇ ਵਸਿਆ, ਮੇਰੇ ਕੋਲ ਬਹੁਤਾ ਹੋਣਾ ਚਾਹੀਦਾ। ਜਿਵੇਂ ਮੈਂ ਪਹਿਲੇ ਦੀਵਾਨ ਵਿੱਚ ਵੀ ਆਪ ਜੀ ਦੇ ਨਾਲ ਇਹ ਗੱਲ ਸਾਂਝੀ ਕੀਤੀ ਸੀ ਕਿ ਹੋਵੇ ਬਹੁਤ, ਬੰਦਾ ਸਾਰੀ ਮਕਸਦ ਹੀ ਇਹ ਮਿਥ ਲਵੇ, ਨਾ ਕੋਈ ਰਿਸ਼ਤਾ ਸੰਭਾਲੇ, ਨਾ ਕਿਸੇ ਰਿਸ਼ਤੇ ਦੇ ਰਿਸ਼ਤੇ ਦਾ ਸਤਿਕਾਰ ਕਰੇ, ਨਾ ਜਿਹੜੇ ਅਸੂਲ ਨੇ ਮਨੁੱਖੀ ਜੀਵਨ ਦੇ ਉਹ ਪੂਰੇ ਕਰੇ, ਬਸ ਇਕੱਠਾ ਕਰਦਾ ਰਹੇ ਕਰਦਾ ਰਹੇ ਕਰਦਾ ਰਹੇ, ਤੇ ਉਹਦੀ ਹਾਲਤ ਤਾਂ ਭਾਈ ਗੁਰਦਾਸ ਜੀ ਨੇ ਕਿਹਾ ਵੀ ਮਧੂ ਮੱਖੀ ਵਰਗੀ ਹੈ, ਜਿਹੜੀ ਛੱਜਾ ਭਰ ਜਾਂਦੀ ਏ ਤੇ ਬਾਅਦ ਚ ਉਹਨੂੰ ਉਸ ਛੱਜੇ ਚੋਂ ਸ਼ਹਿਦ ਕੱਢਣ ਵਾਲਾ ਕੋਈ ਹੋਰ ਹੀ ਹੁੰਦਾ। ਦੂਸਰੀ ਉਦਾਹਰਣ ਵਿੱਚ ਭਾਈ ਸਾਹਿਬ ਜੀ ਨੇ ਜ਼ਿਕਰ ਕੀਤਾ ਵੀ ਜੈਸੇ ਧਾਰ ਖੋਦ ਖੋਦ ਕਰ ਬਿਲ ਸਾਜੈ ਮੂਸਾ, ਪੈਸਤ ਸਰਪ ਧਾਏ ਜਾਏ ਤਾਂ ਹੈ ਮਾਰਕ ਹੈ। ਕਹਿੰਦੇ ਚੂਹਾ ਬਿੱਲ ਕੱਢਦਾ ਰਹਿੰਦੇ ਬੜੀ ਮਿਹਨਤ ਨਾਲ, ਥੋੜੀ ਥੋੜੀ ਮਿੱਟੀ ਬਾਹਰ ਕੱਢ ਕੱਢ ਕੇ ਉਹ ਆਪਣੇ ਪਹੁੰਚਿਆਂ ਦੇ ਨਾਲ ਤੇ ਬੜੀ ਡੂੰਘੀ ਖੁੱਡ ਬਣਾਉਂਦਾ, ਪਰ ਉਸਦੀ ਖੁੱਡ ਉੱਤੇ ਕਾਬਜ਼ ਕੌਣ ਹੁੰਦਾ? ਸੱਪ। ਉਹ ਉਹਨੂੰ ਜਾਂ ਤਾਂ ਮਾਰ ਦਿੰਦਾ ਜਾਂ ਉਹਦੇ ਡਰ ਕਰਕੇ ਚੂਹਾ ਭੱਜ ਜਾਂਦਾ ਤੇ ਉਹਦੇ ਬਣਾਏ ਹੋਏ ਘਰ ਦੇ ਉੱਤੇ ਸੱਪ ਕਬਜ਼ਾ ਕਰ ਲੈਂਦਾ। ਭਾਵ ਮਨੁੱਖ ਨੇ ਜੇ ਮਕਸਦ ਹੀ ਇਹ ਮਿਥ ਲਿਆ ਵੀ ਬਾਕੀਆਂ ਨਾਲੋਂ ਮੇਰੇ ਕੋਲ ਬਹੁਤ ਹੋਏ ਬਹੁਤ ਹੋਏ, ਤੇ ਕਿਸੇ ਅਸੂਲ ਦਾ ਧਿਆਨ ਹੀ ਨਾ ਰੱਖਿਆ ਜਾਏ, ਜੀਵਨ ਨੂੰ ਜਿਉਣ ਦਾ ਚੇਤਾ ਹੀ ਭੁਲਾ ਦੇਵੇ ਬੰਦਾ, ਤਾਂ ਉਹਦੀ ਹਾਲਤ ਆਏ ਵੀ ਉਹ ਇਕੱਠਾ ਕਰਕੇ ਢੇਰ ਤੇ ਲਾ ਲੈਂਦਾ, ਪਰ ਉਸ ਨੂੰ ਜੀਣ ਦਾ ਉਹਨੂੰ ਮੌਕਾ ਨਹੀਂ ਮਿਲਦਾ, ਉਸ ਨੂੰ ਹੰਢਾਉਣ ਦਾ ਸਮਾਂ ਉਹਦੇ ਕੋਲ ਨਹੀਂ ਹੁੰਦਾ, ਉਹਨੂੰ ਫਿਰ ਕੋਈ ਹੋਰ ਹੰਢਾਉਂਦਾ। ਕੋਈ ਵੱਡਾ ਠੱਗ ਮਿਲ ਜਾਏ, ਬੇਈਮਾਨ ਮਿਲ ਜਾਏ, ਤੇ ਉਹ ਫਿਰ ਧੋਖੇ ਚ ਫਸਾ ਕੇ ਸਾਰਾ ਕੁਝ ਲੈ ਜਾਂਦਾ, ਜਾਂ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਆਪਣੇ ਪਰਿਵਾਰ ਜਾਂ ਨਜ਼ਦੀਕੀ ਚੋਂ ਹੀ ਕੋਈ ਇਹੋ ਜਿਹਾ ਬੰਦਾ ਪੈਦਾ ਹੋ ਜਾਂਦਾ ਜਿਹੜਾ ਫਿਰ ਇਵੇਂ ਉਡਾਉਂਦਾ, ਜਿੰਨੀ ਸਪੀਡ ਨਾਲ ਮਨੁੱਖ ਨੇ ਉਹਨੂੰ ਇਕੱਠਾ ਕੀਤਾ ਹੈ ਨਾ, ਉਦੋਂ ਕਿਤੇ ਜ਼ਿਆਦਾ ਸਪੀਡ ਨਾਲ ਉਹਨੂੰ ਖਤਮ ਕਰਨ ਵਾਲਾ ਵੀ ਆਪਣੇ ਵਿੱਚੋਂ ਹੀ ਪੈਦਾ ਹੋ ਜਾਵੇ, ਕਿਉਂਕਿ ਮੁਫ਼ਤ ਦੀ ਮਿਲ ਗਈ, ਕੋਈ ਹੱਡ ਨਹੀਂ ਭਰਨੇ ਪਏ, ਮਿਹਨਤ ਨਹੀਂ ਕਰਨੀ ਪਈ, ਕੋਈ ਕਦਰ ਨਹੀਂ ਸਮਝੀ ਗਈ, ਜਾਂ ਫਿਰ ਮਨੁੱਖ ਦੇ ਤੁਰ ਜਾਣ ਤੋਂ ਬਾਅਦ ਮਗਰੋਂ ਪਰਿਵਾਰ ਜਾਂ ਸੰਬੰਧੀ ਜਿਹੜੇ ਹਨ ਉਹਦੇ ਬਾਰੇ ਝਗੜਾ ਤੇ ਕਲੇਸ਼ ਖੜਾ ਕਰ ਲੈਂਦੇ ਨੇ ਵੀ ਮੇਰੀ ਹੈ, ਮੇਰਾ ਇੰਨਾ ਹੱਕ ਹੈ, ਮੈਨੂੰ ਇੰਨਾ ਹਿੱਸਾ ਆਉਂਦਾ ਹੈ। ਉਹ ਕਮਾਈ ਤੇ ਗਈ ਸੀ ਪਰਿਵਾਰ ਦੀ ਸੁੱਖ ਤੇ ਸਹੂਲਤ ਵਾਸਤੇ, ਪਰ ਪਰਿਵਾਰ ਦੇ ਲੋਕ ਇੱਕ ਦੂਜੇ ਦੇ ਵੈਰੀ ਬਣੇ ਬੈਠੇ ਹਨ, ਰਿਸ਼ਤੇ ਟੁੱਟ ਗਏ, ਸੰਬੰਧ ਵਿਖਰ ਗਏ,
ਹੁਣ ਉਹ ਜਿਹੜੇ ਨਾਤੇ ਸਨ, ਜਿਹੜੀਆਂ ਸਾਂਝਾਂ ਸਨ, ਉਹ ਖਤਮ ਹੋ ਗਈਆਂ, ਕਿਉਂਕਿ ਉਹਨਾਂ ਦੇ ਵਿੱਚ ਹਿੱਸੇ ਪੱਤੀ ਦਾ ਰੌਲਾ ਪੈ ਗਿਆ, ਭਰਾ ਭਰਾ ਦਾ ਵੈਰੀ ਬਣ ਗਿਆ। ਇਹ ਗੱਲਾਂ ਵੀ ਕਈ ਵਾਰ ਸਮਾਜ ਦੇ ਵਿੱਚ ਬਹੁਤਾਤ ਵਾਪਰਦੀਆਂ ਨੇ। ਤੋ ਵੇਖਣਾ ਇਹ ਹੈ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵੀ ਜਿਨ੍ਹਾਂ ਦੀ ਸੁਰਤ ਵਿੱਚ ਕੇਵਲ ਇੱਕੋ ਹੀ ਗੱਲ ਅਟਕੀ ਹੋਈ ਹੈ, ਇੱਕੋ ਹੀ ਗੱਲ, ਧੰਨ ਧੰਨ ਧੰਨ, ਦੌਲਤ, ਪਦਾਰਥ, ਵਸਤੂਆਂ, ਬਸ ਇੱਕੇ ਹੀ ਚੀਜ਼ ਬਾਰੇ ਸੋਚਦੇ ਹਨ, ਗੁਰੂ ਮਹਾਰਾਜ ਕਹਿੰਦੇ ਉਹ ਜੀਵਨ ਦੇ ਅਸਲ ਮਕਸਦ ਤੋਂ ਖੁੰਝ ਗਏ ਹਨ। ਤੇ ਸ਼ਬਦ ਕੀ ਕਿਹਾ ਹਜ਼ੂਰ? ਕਹਿੰਦੇ ਧੰਨ ਧੰਨ ਕਹਾਂ ਪੁਕਾਰ ਤੇ, ਬੰਦਿਆ ਕੀ ਦਿਨ ਰਾਤ ਇੱਕੋ ਹੀ ਰੱਟ ਲਾਈ ਰੱਖਦਾ ਹੈ, ਇੱਕੋ ਹੀ ਪੁਕਾਰ ਕਰਦਾ ਰਹਿੰਦਾ ਹੈ। ਜੀਵਨ ਨੂੰ ਵੀ ਜੀਣ ਦੀ ਕੋਸ਼ਿਸ਼ ਕਰ, ਰਿਸ਼ਤਿਆਂ ਦੀ ਵੀ ਕਦਰ ਕਰ। ਰਿਸ਼ਤਿਆਂ ਨਾਲੋਂ ਵੱਡੀ ਨਹੀਂ ਹੈ ਦੌਲਤ, ਜੀਵਨ ਨਾਲੋਂ ਉੱਚਾ ਨਹੀਂ ਹੈ ਪਦਾਰਥ। ਜੇ ਜੀਵਨ ਦਾ ਅਸਰ ਹੀ ਨਹੀਂ, ਜੀਵਨ ਦਾ ਆਨੰਦ ਹੀ ਨਹੀਂ, ਤੇ ਪਦਾਰਥ ਨੂੰ ਕੀ ਕਰੇਗਾ? ਇਹਦੀ ਕੀ ਲੋੜ ਹੋਈ? ਤੂੰ ਸੰਸਾਰ ਵਿੱਚ ਆਇਆ, ਤੈਨੂੰ ਕੁਝ ਸਮਾਂ ਮਿਲਿਆ ਹੈ ਜੀਵਨ ਜਿਉਣ ਦਾ, ਅਖੀਰ ਤੂੰ ਮਰ ਮੁੱਕ ਜਾਣਾ, ਖਤਮ ਹੋ ਜਾਣਾ। ਤੇ ਜੇ ਇੰਨੀ ਕੁ ਜ਼ਿੰਦਗੀ ਦੇ ਵਿੱਚ ਵੀ ਤੂੰ ਇਸ ਨੂੰ ਜੀਣ ਦਾ ਲਾਹਾ ਨਾ ਲਿਆ, ਇਸ ਦਾ ਆਨੰਦ ਨਾ ਪਾਇਆ, ਕੋਈ ਰਿਸ਼ਤੇ ਦੀ ਕਦਰ ਨਾ ਕੀਤੀ, ਕੋਈ ਅਸੂਲ ਨਾ ਪਾਲੇ, ਫਿਰ ਤੂੰ ਇਸ ਸੰਸਾਰ ਦੇ ਵਿੱਚ ਸੋਚ ਕੇ ਵੇਖ, ਤੇਰਾ ਆਉਣਾ, ਤੇਰਾ ਇਹ ਜੀਵਨ ਦਾ ਸਮਾਂ ਕਿਸ ਪਾਸੇ ਗਿਆ? ਸਾਰਾ ਵਿਅਰਥ ਚਲਿਆ ਗਿਆ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਮਾਇਆ ਮੋਹ ਸਭ ਕੂਰ, ਮਾਇਆ ਦਾ ਝੋਠਾ ਝੂਠਾ ਮੋਹ ਜਿਹੜਾ ਹੈ ਇਹ ਸਭ ਨਾਸ਼ਵੰਤ ਹੈ। ਜਿਹੜਾ ਤੂੰ ਮੋਹ ਬਣਾਈ ਬੈਠਾ ਨਾ ਮਾਇਆ ਨਾਲ, ਗਲਤ ਖਿੱਚ ਬਣਾਈ ਬੈਠਾ, ਗਲਤ ਸਾਂਝ ਬਣਾਈ ਬੈਠਾ, ਹੈ ਤੇ ਗੁਜਰਾਨ, ਪਰ ਸਤਿਗੁਰੂ ਕਹਿੰਦੇ ਤੇਰੀ ਹੋੜ ਹੈ ਵੀ ਮੈਂ ਸਭ ਤੋਂ ਅਮੀਰ ਬੰਦਾ ਹੋ ਕੇ ਦੁਨੀਆਂ ਦਾ ਫਿਰ ਮਰਾਂ, ਤਾਂ ਕੀ ਫਰਕ ਪੈ ਜਾਏਗਾ ਇਹਦੇ ਨਾਲ? ਇਹੀ ਕਹਿਣਗੇ ਨਾ ਲੋਕ ਵੀ ਇੱਕ ਬੜਾ ਅਮੀਰ ਬੰਦਾ ਸੀ ਬਈ, ਮਰ ਗਿਆ, ਤੁਰ ਗਿਆ, ਬੜੀ ਕਮਾਈ ਉਸਨੇ, ਬਹੁਤ ਇਕੱਠਾ ਕੀਤਾ ਉਸਨੇ। ਐਸੇ ਲੋਕਾਂ ਦੀ ਦਾਸਤਾਨ ਵੀ ਇਤਿਹਾਸ ਦੇ ਪੰਨਿਆਂ ਉੱਤੇ ਮੌਜੂਦ ਹੈ, ਜਿਨ੍ਹਾਂ ਨੇ ਦੁਨੀਆਂ ਨੂੰ ਜਿੱਤਣ ਦਾ ਸੁਪਨਾ ਲਿਆ, ਸੰਸਾਰ ਤੇ ਰਾਜ ਕਰਨ ਦਾ ਸੁਪਨਾ ਲਿਆ, ਔਰ ਇਹ ਕਰਨ ਵਾਸਤੇ ਉਹਨਾਂ ਨੂੰ ਜ਼ੁਲਮ ਕਰਨੇ ਪਏ, ਅਤਿਆਚਾਰ ਕਰਨੇ ਪਏ, ਬੇਈਮਾਨੀਆਂ ਕਰਨੀਆਂ ਪਈਆਂ, ਧੱਕੇ ਸ਼ਾਹੀਆਂ ਕਰਨੀਆਂ ਪਈਆਂ, ਔਰ ਜਿੰਨਾ ਕੁ ਜੀਵਨ ਦਾ ਸਮਾਂ ਸੀ ਨਾ ਇਸੇ ਕੰਮ ਚ ਹੀ ਲੰਘਿਆ। ਤੇ ਜਦੋਂ ਤੁਰਨ ਲੱਗੇ ਸੰਸਾਰ ਤੋਂ, ਅਹਿਸਾਸ ਜਿਹਾ ਹੋਇਆ ਵੀ ਉਹ ਆਰਾਮ ਦਾ ਤੇ ਵਕਤ ਹੀ ਨਹੀਂ ਮਿਲਿਆ, ਜੀਵਨ ਬਾਰੇ ਸੋਚਣ ਦਾ ਤਾਂ ਸਮਾਂ ਹੀ ਨਹੀਂ ਕੱਢ ਸਕੇ, ਨਾ ਦੁਨੀਆਂ ਜਿੱਤੀ ਜਾ ਸਕੀ, ਨਾ ਸੰਸਾਰ ਕਾਬੂ ਚ ਆਇਆ, ਨਾ ਦੁਨੀਆਂ ਦਾ ਧਨ ਪਦਾਰਥ ਹੀ ਸਾਰਾ ਇਕੱਠਾ ਹੋ ਸਕਿਆ, ਮਕਸਦ ਏਡਾ ਵੱਡਾ ਮਿਥਲਿਆ ਜਿਹੜਾ ਇਸ ਜੀਵਨ ਚ ਪੂਰਾ ਹੀ ਨਹੀਂ ਸੀ ਹੋ ਸਕਦਾ। ਹੁਣ ਹਸਰਤਾਂ ਭਰਿਆ ਹੈ, ਲੋਭ ਭਰਿਆ ਹੈ ਸੰਸਾਰ, ਲੋਭੀ ਨਾਲ ਲੋਭੀ ਜਦੋਂ ਟਕਰਾ ਜਾਂਦਾ ਤੇ ਕਿੱਡਾ ਵੱਡਾ ਤੂਫਾਨ ਖੜਾ ਹੋ ਜਾਂਦਾ ਸਮਾਜ ਅੰਦਰ। ਸਿਕੰਦਰ ਦੁਨੀਆਂ ਨੂੰ ਜਿੱਤਣਾ ਚਾਹੁੰਦਾ, ਚੰਗੇਜ਼ ਦੁਨੀਆਂ ਨੂੰ ਲੁੱਟਣਾ ਚਾਹੁੰਦਾ, ਹਲਾਕੂ ਸੰਸਾਰ ਨੂੰ ਲੁੱਟਣਾ ਚਾਹੁੰਦਾ, ਜਿੱਥੋਂ ਜਿੱਥੋਂ ਤੱਕ ਉਹਨਾਂ ਦੀ ਤਲਵਾਰ ਦੀ ਧਾਂਕ ਪੈਂਦੀ ਰਹੀ, ਲੋਕ ਥਰ ਥਰ ਕੰਬਦੇ ਰਹੇ। ਪਰ ਜੀਵਨ ਦਾ ਜਿੰਨਾ ਕੁ ਸਮਾਂ ਕੁਦਰਤ ਨੇ ਉਹਨਾਂ ਨੂੰ ਦਿੱਤਾ ਸੀ, ਆਖਿਰ ਕਿੱਧਰ ਗਿਆ? ਗਵਾਚ ਗਿਆ, ਉਹਨੇ ਤਾਂ ਮੋਕੀ ਜਾਣਾ ਸੀ। ਜਿੰਨੇ ਸਵਾਸ ਸਨ, ਸਾਹ ਸਨ, ਜਿੰਨੇ ਉਹ ਸਾਹ ਲੈ ਰਹੇ ਸਨ, ਉਹਨਾਂ ਨੂੰ ਸੰਭਾਲਣ ਦੀ ਬਜਾਏ ਉਹਨਾਂ ਨੂੰ ਇਹਨਾਂ ਕੰਮਾਂ ਚ ਇੰਨਾ ਕੁ ਗਵਾ ਲਿਆ ਵੀ ਇਤਿਹਾਸ ਕਹਿੰਦਾ ਵੀ ਕੁਝ ਖੱਟਿਆ ਨਹੀਂ ਉਹਨਾਂ ਬੰਦਿਆਂ ਨੇ, ਕੁਝ ਪਾਇਆ ਨਹੀਂ ਉਹਨਾਂ ਨੇ। ਹਾਂ, ਹਲ ਦਾ ਮੁੱਠਾ ਫੜ ਕੇ, ਹਲ ਵਾਹ ਕੇ ਖੇਤੀ ਕਰਨ ਵਾਲੇ ਭਗਤ ਧੰਨਾ ਜੀ ਨੂੰ ਸੰਸਾਰ ਜ਼ਰੂਰ ਸਤਿਕਾਰ ਦਿੰਦਾ,
ਜੁੱਤੀਆਂ ਗੰਢ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਵਾਲੇ ਤੇ ਜੀਵਨ ਨੂੰ ਜਿਉਣ ਵਾਲੇ ਧਰਮੀ ਤੇ ਅਸੂਲ ਪ੍ਰਸਤ ਬਾਬਾ ਰਵਿਦਾਸ ਸਾਹਿਬ ਜੀ ਦਾ ਮਾਣ ਤੇ ਸਨਮਾਨ ਇੰਨਾ ਉੱਚਾ ਹੈ ਕਿ ਉਸ ਦੀ ਕੋਈ ਹੱਦਬੰਦੀ ਨਹੀਂ। ਇਹ ਹੈ ਉਹ ਕਮਾਈ ਜਿਹੜੀ ਉਹਨਾਂ ਨੇ ਆਪਣੇ ਜੀਵਨ ਵਿੱਚ ਕੀਤੀ ਹੈ। ਤੋ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਨਾਮ ਬਿਹੂਨੇ ਨਾਨਕਾ, ਹੇ ਨਾਨਕ, ਜਿਹੜੇ ਅਕਾਲ ਪੁਰਖ ਦੀ ਯਾਦ, ਅਕਾਲ ਪੁਰਖ ਦੀ ਹੋਂਦ ਦੇ ਅਹਿਸਾਸ ਤੇ ਅਕਾਲ ਪੁਰਖ ਦੇ ਗੁਣਾਂ ਤੋਂ ਸੱਖਣੇ ਨੇ, ਰੱਬੀ ਜੀਵਨ ਤੋਂ ਸੱਖਣੇ ਨੇ, ਕੁਦਰਤੀ ਜੀਵਨ ਤੋਂ ਸੱਖਣੇ ਨੇ, ਹੋਤ ਜਾਤ ਸਭ ਧੂਰ, ਉਹਨਾਂ ਦਾ ਸਾਰਾ ਜੀਵਨ ਜਿਹੜਾ ਹੈ ਉਹ ਖਾਕ ਹੋ ਜਾਂਦਾ ਹੈ, ਧੂੜ ਹੋ ਜਾਂਦਾ, ਮਿੱਟੀ ਹੈ, ਕਿਉਂ ਮਤਲਬ ਨਹੀਂ ਉਹਨਾਂ ਦੇ ਜੀਵਨ ਦਾ। ਤੋ ਅੱਗੇ ਸਤਿਗੁਰੂ ਮਹਾਰਾਜ ਪੌੜੀ ਨੂੰ ਪਬੜੀ ਸਧਾਰਨ ਰੂਪ ਵਿੱਚ ਲਿਖਦੇ ਨੇ ਔਰ ਆਖਦੇ ਨੇ, ਧੱਦਾ ਧੱਦਾ ਸ਼ਬਦ ਦੀ ਵਰਤੋਂ ਕਰਦਿਆਂ, ਧੂਰ ਪੁਨੀਤ ਤੇਰੇ ਜਨੂਆ। ਸਤਿਗੁਰੂ ਕਹਿੰਦੇ ਨੇ, ਹੇ ਭਾਈ, ਅਕਾਲ ਪੁਰਖ ਵਾਹਿਗੁਰੂ ਦੇ ਪਿਆਰਿਆਂ ਦੇ ਕਦਮਾਂ ਦੀ ਖਾਕ ਮਨੁੱਖ ਦਾ ਜੀਵਨ ਪਵਿੱਤਰ ਕਰਨ ਵਾਲੀ ਹੈ। ਜਿਹੜੇ ਮੈਲੇ ਹਨ ਨਾ ਲੋਭ ਵਿੱਚ, ਜਿਹੜੇ ਮੈਲੇ ਹਨ ਸੰਸਾਰ ਦੀਆਂ ਹਸਰਤਾਂ ਵਿੱਚ, ਉਹਨਾਂ ਨੂੰ ਪਵਿੱਤਰ ਕਰ ਦੇਣ ਦੀ ਤਾਕਤ ਰੱਖਦੀ ਹੈ ਰੱਬੀ ਪਿਆਰਿਆਂ ਦੀ। ਹੇ ਅਕਾਲ ਪੁਰਖ ਵਾਹਿਗੁਰੂ, ਤੇਰੇ ਪਿਆਰਿਆਂ ਦੀ ਚਰਨ ਧੂੜ, ਭਾਵ ਨਿਮਰਤਾ ਨਾਲ ਕੀਤੀ ਗਈ ਸੰਗਤ, ਸਮਰਪਣ ਭਾਵਨਾ ਨਾਲ ਰੱਬੀ ਪਿਆਰਿਆਂ ਦੇ ਜੀਵਨ ਤੋਂ ਸੇਧ ਪ੍ਰਾਪਤ ਜਿਹੜੀ ਕਰ ਲਈ ਗਈ ਹੈ, ਉਹ ਮਨੁੱਖ ਦੇ ਜੀਵਨ ਨੂੰ ਸਵਾਰ ਦਿੰਦੀ ਹੈ, ਮਨੁੱਖ ਦੇ ਜੀਵਨ ਨੂੰ ਲੋਭ ਤੋਂ ਪਵਿੱਤਰ ਕਰ ਦਿੰਦੀ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਧਨ ਤੇਊ ਜੇ ਰੁਚ ਇਆ ਮਨੁਆ। ਧਨ ਹਨ ਉਹ ਮਨੁੱਖ ਜਿਨ੍ਹਾਂ ਦੇ ਮਨ ਵਿੱਚ ਇਹ ਰੁਚੀ ਹੈ, ਇਹ ਤਾਂਗ ਹੈ ਵੀ ਅਸੀਂ ਰੱਬੀ ਪਿਆਰਿਆਂ ਦੇ ਜੀਵਨ ਤੋਂ ਕੋਈ ਸੇਧ ਲੈ ਲਈਏ, ਉਹਨਾਂ ਦੀ ਸੰਗਤ ਮਾਣੀਏ, ਉਹਨਾਂ ਦੀ ਸੋਭਤ ਕਰੀਏ, ਔਰ ਨਿਮਰਤਾ ਨਾਲ ਸਮਰਪਣ ਭਾਵਨਾ ਨਾਲ ਉਹਨਾਂ ਦੇ ਜੀਵਨ ਦੀਆਂ ਮਹਾਨ ਗੱਲਾਂ ਨੂੰ ਆਪਣੇ ਜੀਵਨ ਵਿੱਚ ਵਸਾ ਕੇ ਆਪਣੇ ਜੀਵਨ ਦਾ ਭਲਾ ਕਰੀਏ। ਉਹ ਧਨ ਨੇ ਜਿਹੜੇ ਇਸ ਤਰ੍ਹਾਂ ਸੋਚਦੇ ਤੇ ਇਸ ਤਰ੍ਹਾਂ ਕਰਦੇ ਨੇ, ਜਿਨ੍ਹਾਂ ਦੇ ਮਨ ਵਿੱਚ ਇਹੋ ਜਿਹੀ ਤਾਂਗ ਹੈ। ਪਾਤਸ਼ਾਹ ਕਹਿੰਦੇ ਨੇ, ਧਨ ਨਹੀਂ ਬਾਛੈ ਸੁਰਗ ਨਾ ਆਛੈ। ਐਸੇ ਪਵਿੱਤਰ ਜੀਵਨ ਵਾਲੇ ਜਿਹੜੇ ਮਨੁੱਖ ਨੇ, ਉਹਨਾਂ ਦੇ ਜੀਵਨ ਵਿੱਚ ਫਿਰ ਇੱਕ ਬੜੀ ਵੱਡੀ ਤਬਦੀਲੀ ਪੈਦਾ ਹੋ ਜਾਂਦੀ। ਉਹ ਤਬਦੀਲੀ ਕੀ ਹੈ? ਨਾ ਤਾਂ ਉਹ ਦੁਨੀਆਂ ਦਾ ਧਨ ਧਨ ਕੂਕਦੇ ਹਨ, ਭਾਵ ਉਹਨਾਂ ਦਾ ਮਕਸਦ ਜਿਹੜਾ ਉਹ ਜੀਵਨ ਦਾ ਨਿਰਵਾਹ ਕਰਨਾ ਹੈ, ਉਹਨਾਂ ਦਾ ਮਕਸਦ ਲੁੱਟ ਖਸੁੱਟ ਕਰਕੇ ਇਕੱਠਾ ਕਰਨਾ ਨਹੀਂ। ਧਨ ਨਹੀਂ ਬਚਿਆ, ਤੇ ਅਗਲੀ ਗੱਲ ਸੁਰਗ ਨਾ ਆਛੈ, ਨਾ ਉਹ ਮਰਨ ਤੋਂ ਬਾਅਦ ਕਿਸੇ ਸਵਰਗ ਦੀ ਲਾਲਸਾ ਹੀ ਰੱਖਦੇ ਨੇ, ਜਾਨੀ ਕਿ ਉਹ ਇੰਨੇ ਉੱਚੇ ਉੱਠ ਗਏ ਮੋਹ ਤੋਂ, ਉਹਨਾਂ ਦਾ ਜੀਵਨ ਦੁਨੀਆਂ ਦੇ ਬੰਦਿਸ਼ਾਂ ਤੋਂ ਇੰਨਾ ਮੁਕਤ ਹੋ ਗਿਆ, ਨਾ ਤਾਂ ਦੁਨੀਆਂ ਦੀ ਲੁੱਟ ਖਸੁੱਟ ਨੂੰ ਇਕੱਠਾ ਕਰਕੇ, ਲੁੱਟ ਖਸੁੱਟ ਨਾਲ ਪਦਾਰਥ ਇਕੱਠਾ ਕਰਨ ਦੀ ਉਹਨਾਂ ਚ ਹੋੜ ਹੈ, ਤੇ ਨਾ ਹੀ ਅਖੌਤੀ ਕਰਮਕਾਂਡੀਆਂ ਵਾਂਗ ਸੰਸਾਰ ਦੇ ਧਰਮ ਕਰਮ ਕਰਕੇ ਬਾਅਦ ਵਿੱਚ ਵੀ ਰੱਬਾ ਮੈਨੂੰ ਸਵਰਗ ਦੇ ਦਈ, ਮੈਨੂੰ ਮੁਕਤੀ ਦੇ, ਐਸੀ ਲਾਲਸਾ ਵੀ ਉਹਨਾਂ ਚ ਨਹੀਂ। ਬਾਣੀ ਵਿੱਚ ਇੱਕ ਬਚਨ ਹੈ ਜਿੱਥੇ ਕਹਿੰਦੇ ਨੇ, ਸੁਰਗ ਵਾਸ ਨਾ ਬਾਂਚੀ ਹੈ, ਸੁਰਗ ਦੇ ਵਿੱਚ ਵਾਸ ਮਿਲ ਜਾਏ ਇਹ ਵੀ ਲੋੜ ਨਾ ਨਹੀਂ, ਇਹ ਵੀ ਮੰਗਣ ਦੀ ਲੋੜ ਨਹੀਂ, ਇਹ ਵੀ ਇੱਛਾ ਨਹੀਂ। ਡਰੀਆ ਨਾ ਨਰਕ ਨਿਵਾਸ, ਕਬੀਰ ਸਾਹਿਬ ਕਹਿੰਦੇ ਨੇ ਨਾ ਇਹ ਡਰ ਹੈ ਵੀ ਨਰਕ ਵਿੱਚ ਪੈ ਜਾਵਾਂਗੇ। ਹੋਣਾ ਹੈ ਸੋ ਹੋਈ ਹੈ, ਮਨੇ ਨਾ ਕੀਜੈ ਆਸ, ਨਾ ਮੈਨੂੰ ਨਰਕਾਂ ਤੋਂ ਡਰਨ ਦੀ ਲੋੜ ਹੈ ਤੇ ਨਾ ਸਵਰਗ ਦਾ ਲਾਲਚ ਹੈ। ਸਤਿਗੁਰੂ ਕਹਿੰਦੇ ਹੋਣਾ ਹੈ ਸੋ ਹੋਈ ਹੈ,
ਮਨੈ ਨਾ ਕੀਜੈ ਆਸ ਸਰਮਈਆ ਗੁਣ ਗਾਈਐ ਜਾਂ ਤੇ ਪਾਈਐ ਪਰਮ ਨਿਧਾਨ। ਮੈਂ ਤਾਂ ਕੇਵਲ ਰੱਬੀ ਗੁਣਾਂ ਨੂੰ ਜੀਵਨ ਵਿਚ ਵਸਾਉਣਾ ਤੇ ਮੇਰਾ ਜੀਵਨ ਇੰਨਾ ਉੱਚਾ ਹੋ ਗਿਆ ਅਕਾਲ ਪੁਰਖ ਦੀ ਮਿਹਰ ਦੇ ਨਾਲ, ਉਹ ਮੈਂ ਰੱਬੀ ਗੁਣਾਂ ਦੀ ਦੌਲਤ ਇਕੱਠੀ ਕਰ ਲਈ ਹੈ। ਹੁਣ ਮੈਨੂੰ ਸਮਝ ਆ ਗਈ ਵੀ ਸਵਰਗ ਦਾ ਵੀ ਇੱਕ ਲਾਲਚ ਹੀ ਹੈ, ਜਿਵੇਂ ਸੰਸਾਰ ਦੀ ਕਿਸੇ ਚੀਜ਼ ਦਾ ਲਾਲਚ, ਸਵਰਗ ਵੀ ਲਾਲਚ ਹੀ ਹੈ। ਉਹ ਨਹੀਂ ਚਾਹੀਦਾ, ਇਹ ਵੀ ਬੰਦੇ ਦੀ ਵਾਸ਼ਨਾ ਚੋਂ ਹੀ ਕਲਪਨਾ ਪੈਦਾ ਹੋਈ ਹੈ। ਨਾ ਹੀ ਨਰਕ ਦਾ ਡਰ, ਡਰ ਤੋਂ ਤਾਂ ਉੱਪਰ ਉੱਠ ਜਾਣਾ, ਨਿਰਭੈ ਹੋ ਜਾਣਾ, ਤੇ ਜੇ ਡਰ ਹੀ ਰਿਹਾ ਤਾਂ ਲਾਭ ਕੀ ਹੋਇਆ। ਨਾ ਜੀਵਨ ਵਿੱਚ ਸਹਿਮ ਹੈ ਤੇ ਨਾ ਲੋਭ ਹੈ। ਤੋ ਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ, ਅਤ ਪ੍ਰੇ ਪ੍ਰੀਤ ਸਾਧ ਰਜ ਰਾਚੈ, ਐਸੇ ਪਿਆਰਿਆਂ ਦੀ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪ੍ਰੀਤ ਹੈ, ਪਿਆਰ ਹੈ, ਮੁਹੱਬਤ ਹੈ, ਤੇ ਉਹ ਰੱਬੀ ਪਿਆਰਿਆਂ ਦੇ ਚਰਨਾਂ ਦੀ ਖਾਕ, ਨਿਮਰਤਾ, ਹਲੇਮੀ ਲੋੜਦੇ ਹਨ। ਸਤਿਗੁਰੂ ਕਹਿੰਦੇ ਧੰਦੇ ਕਹਾਂ ਵਿਆਪੈ ਤਾਹੂ, ਉਹਨਾਂ ਨੂੰ ਫਿਰ ਦੁਨੀਆਂ ਦੇ ਜੰਜਾਲ ਨਹੀਂ ਵਿਆਪਦੇ। ਧੰਦੇ ਦਾ ਮਤਲਬ ਹੈ, ਧੰਦੇ ਦਾ ਮਤਲਬ ਕਿਰਤ ਨਹੀਂ, ਧੰਦੇ ਦਾ ਮਤਲਬ ਹੈ ਜੰਜਾਲ, ਵਾਧੂ ਦੀਆਂ ਉਲਝਣਾਂ ਚ ਫਸੇ ਰਹਿਣਾ, ਵਾਧੂ ਦੀ ਪਰੇਸ਼ਾਨੀ ਝੇਲਦੇ ਰਹਿਣਾ, ਮਾਨਸਿਕ ਤੌਰ ਦੇ ਉੱਤੇ, ਆਤਮਕ ਤੌਰ ਦੇ ਉੱਤੇ ਐਵੇਂ ਬੁਣਤਾਂ ਬੁਣਦੇ ਰਹਿਣਾ। ਤੁਸੀਂ ਕਦੇ ਖਿਆਲ ਕਰਨਾ, ਪਰੇਸ਼ਾਨੀ ਮਨੁੱਖ ਦੀ ਸੋਚ ਵਿੱਚ ਸਭ ਤੋਂ ਵੱਡੀ ਹੈ। ਇੱਕ ਤਾਂ ਹੈ ਕੁਦਰਤੀ ਤੌਰ ਉੱਤੇ ਕੋਈ ਘਟਨਾ ਵਾਪਰਦੀ ਹੈ, ਮਨੁੱਖ ਨੂੰ ਦੁੱਖ ਹੁੰਦਾ ਹੈ, ਮਨੁੱਖ ਨੂੰ ਖੇਦ ਪਹੁੰਚਦਾ ਹੈ, ਤਕਲੀਫ ਪਹੁੰਚਦੀ ਹੈ, ਪਰ ਬਹੁਤੀਆਂ ਤਕਲੀਫਾਂ ਤਾਂ ਅਸੀਂ ਐਵੇਂ ਆਪਣੇ ਮਨ ਦੀ ਵਾਸ਼ਨਾ ਚ ਹੀ ਵਧਾ ਰੱਖੀਆਂ ਨੇ। ਗਲਤ ਸੋਚੀ ਜਾਣਾ, ਗਲਤ ਖਿਆਲ ਮਨ ਵਿੱਚ ਲਿਆਈ ਜਾਣੇ, ਜੋ ਹੈ ਨਹੀਂ ਉਹਦੇ ਬਾਰੇ ਪਰੇਸ਼ਾਨ ਹੁੰਦੇ ਰਹਿਣਾ, ਜੋ ਹੈ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਹੀ ਨਾ ਕਰਨੀ। ਯਾਨੀ ਕਿ ਅਸੀਂ ਆਪਣੇ ਮਨ ਦੀ ਇੰਨੀ ਕੁ ਦੌੜ ਲਵਾਉਂਦੇ ਹਾਂ ਵੀ ਬਹੁਤੀਆਂ ਉਲਝਣਾਂ ਤੇ ਅਸੀਂ ਆਪ ਹੀ ਖੜੀਆਂ ਕਰ ਲੈਂਦੇ ਹਾਂ। ਇਹਨੂੰ ਸਿਆਣੇ ਲੋਕਾਂ ਨੇ ਇੱਕ ਉਦਾਹਰਣ ਨਾਲ ਸਪਸ਼ਟ ਕੀਤਾ। ਤੁਸੀਂ ਕਦੇ ਐਸੀ ਮੱਕੜੀ ਨੂੰ ਵੇਖੋ ਜਿਹੜੀ ਜਾਲਾ ਬੁਣਦੀ ਹੈ। ਹੁਣ ਉਹ ਜਾਲਾ ਜਿਹੜਾ ਨਾ, ਤਾਰਾਂ ਉਹਦੇ ਸਰੀਰ ਚੋਂ ਜਾਇਆ ਪਦਾਰਥ ਵਿੱਚੋਂ ਨਿਕਲਦੀਆਂ ਨੇ, ਤੋ ਜਿੰਨਾ ਜਾਲਾ ਬੁਣਦੀ ਜਾਂਦੀ ਹੈ ਨਾ, ਆਪ ਹੀ ਉਸ ਜਾਲੇ ਚ ਫਸ ਜਾਂਦੀ ਹੈ। ਇਹਨੂੰ ਕਹਿੰਦੇ ਨੇ ਧੰਦੇ ਚ ਫਸਣਾ। ਆਪ ਆਪੇ ਹੀ ਉਲਝਣਾਂ ਪੈਦਾ ਕਰ ਲੈਣੀਆਂ ਤੇ ਉਹਨਾਂ ਉਲਝਣਾਂ ਚ ਸਾਰੀ ਉਮਰ ਫਸੇ ਰਹਿਣਾ। ਬਹੁਤੇ ਲੋਕ ਇਸ ਤਰ੍ਹਾਂ ਦਾ ਹੀ ਵਿਹਾਰ ਕਰਦੇ ਨੇ, ਫਜ਼ੂਲ ਦੀਆਂ ਗੱਲਾਂ ਵਿੱਚ ਆਪਣਾ ਸਮਾਂ, ਆਪਣਾ ਮਨ, ਆਪਣਾ ਜੀਵਨ ਲਾਈ ਰੱਖਦੇ ਨੇ ਔਰ ਸਾਰਾ ਜੀਵਨ ਉਹਨਾਂ ਦਾ ਫਜ਼ੂਲ ਦੀਆਂ ਗੱਲਾਂ ਵਿੱਚ ਉਲਝਿਆ ਰਹਿੰਦਾ ਹੈ। ਕਦੇ ਇਸ ਜੰਜਾਲ ਵਿੱਚੋਂ ਬਾਹਰ ਆਉਣ ਦੀ ਉਹ ਕੋਸ਼ਿਸ਼ ਹੀ ਨਹੀਂ ਕਰਦੇ। ਗੁਰੂ ਮਹਾਰਾਜ ਕਹਿੰਦੇ ਨੇ ਐਸੇ ਰੱਬੀ ਪਿਆਰਿਆਂ ਨੂੰ ਜਿਹੜੇ ਰੱਬੀ ਗੁਣਾਂ ਦੇ ਧਾਰਨੀ ਹੋ ਜਾਂਦੇ ਨੇ, ਉਹਨਾਂ ਨੂੰ ਇਹੋ ਜਿਹੇ ਜੰਜਾਲ, ਉਲਝਣਾ, ਧੰਦੇ ਨਹੀਂ ਵਿਆਪਦੇ। ਧੰਦੇ ਕਹਾਂ ਵਿਆਪੈ ਤਾਹੂ, ਜੋ ਏਕ ਸ਼ਾੜ ਅਨਕਤ ਹੈ ਨਾ ਜਾਹੂ। ਕਿਹਨਾਂ ਨੂੰ ਨਹੀਂ ਵਿਆਪਦੇ? ਜਿਹੜੇ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਕਿਤੇ ਹੋਰ ਨਹੀਂ ਜਾਂਦੇ, ਜਿਹਨਾਂ ਨੂੰ ਇੱਕ ਰੱਬ ਦੀ ਸੋਝੀ ਹੈ, ਜਿਹੜੇ ਇੱਕ ਰੱਬ ਦੇ ਗੁਣਾਂ ਨਾਲ, ਨਾਮ ਨਾਲ, ਹੋਂਦ ਨਾਲ ਜੁੜੇ ਹੋਏ ਹਨ, ਜਿਹੜੇ ਕੁਦਰਤੀ ਤੌਰ ਉਤੇ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਨੂੰ ਮਹਿਸੂਸ ਕਰਦੇ ਹਨ ਤੇ ਹੋਰ ਕਿਸੇ ਪਾਸੇ ਧਿਆਨ ਨਹੀਂ ਕਰਦੇ। ਇੱਕ ਰੱਬ ਤੋਂ ਬਿਨਾਂ ਹੋਰ ਕਿਸੇ ਦੀ ਪੂਜਾ, ਪ੍ਰਤਿਸ਼ਠਾ, ਮਾਣ ਸਨਮਾਨ, ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਹੋਰ ਕਿਸੇ ਦੀ ਬੰਦਗੀ ਤੇ ਇਬਾਦਤ, ਜਿਹੜੇ ਇਸ ਚੱਕਰ ਚੋਂ ਬਚੇ ਹੋਏ ਨੇ, ਉਹਨਾਂ ਦੇ ਧੰਦੇ ਛੁੱਟ ਗਏ, ਉਹ ਉਲਝਣਾਂ ਤੋਂ ਬਚ ਗਏ। ਤੋ ਗੁਰੂ ਮਹਾਰਾਜ ਕਹਿੰਦੇ ਨੇ ਜਾ ਕੇ ਗਿਆ ਦਿਓ ਪ੍ਰਭ ਨਾਮ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਅਕਾਲ ਪੁਰਖ ਨੇ, ਪ੍ਰਭੂ ਨੇ ਕਿਰਪਾ ਕਰਕੇ
ਆਪਣੇ ਗੁਣਾਂ ਦਾ ਨਾਮ ਦਾ ਪਸਾਰਾ ਪਸਾਰ ਦਿੱਤਾ। ਨਾਮ ਦੀ ਦਾਤ ਜਿਨ੍ਹਾਂ ਦੇ ਹਿਰਦੇ ਵਿਚ ਟਿਕ ਗਈ ਹੈ, ਨਾਨਕ ਸਾਧ ਪੂਰਨ ਭਗਵਾਨ, ਉਹ ਪੂਰੇ ਸਾਧੂ ਹਨ। ਹੁਣ ਤੁਸੀਂ ਦੇਖੋ ਸਤਿਗੁਰੂ ਜੀ ਨਾਲ ਨਾਲ ਡੈਫੀਨੇਸ਼ਨ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਪ੍ਰਭਾਸ਼ਾਵਾਂ, ਉਹ ਵੀ ਨਾਲ ਨਾਲ ਦੇ ਰਹੇ ਨੇ ਵੀ ਉਹ ਹੈ ਸਾਧੂ ਜਿਹਦੀਆਂ ਉਲਝਣਾਂ ਮੁੱਕ ਗਈਆਂ, ਜਿਸਦਾ ਮਨ ਨਿਮਰਤਾ ਚ ਆ ਗਿਆ, ਤੇ ਜਿਸ ਦੇ ਹਿਰਦੇ ਵਿਚ ਨਿਮਰਤਾ ਤੇ ਸਮਰਪਣ ਭਾਵ ਦੀ ਤਾਂਘ ਹੈ, ਜਿਹੜਾ ਧੰਨ ਧੰਨ ਨਹੀਂ ਪੁਕਾਰਦਾ, ਜਿਸ ਨੂੰ ਲੋੜਾਂ ਦਾ ਗਿਆਨ ਹੈ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਜਿਸ ਦੀਆਂ ਉਲਝਣਾਂ ਮੁੱਕ ਗਈਆਂ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਪ੍ਰਤੀ ਹੀ ਉਹ ਸੰਜੀਦਾ ਹੋ ਕੇ ਉਹਦੇ ਗੁਣਾਂ ਨੂੰ ਧਿਆਉਂਦਾ ਹੈ। ਉਹ ਕੋਈ ਵੀ ਹੋ ਸਕਦਾ, ਆਪ ਵਿੱਚੋਂ ਕੋਈ ਵੀ ਜਿਹੜਾ ਇਹ ਕਮਾਈ ਕਰ ਲੈ ਉਹ ਸਾਧ ਹੈ। ਇੱਥੇ ਗੱਲ ਪਹਿਰਾਵੇ ਦੀ ਨਹੀਂ ਹੋ ਰਹੀ, ਇੱਥੇ ਗੱਲ ਕਮਾਈ ਦੀ ਹੋ ਰਹੀ। ਉਹ ਕਮਾਈ ਜਿਹੜਾ ਕੋਈ ਵੀ ਕਰ ਜਾਏ, ਮਹਾਰਾਜ ਕਹਿੰਦੇ ਸਮਝੋ ਸਾਧ ਹੋ ਗਿਆ, ਉਹ ਅਕਾਲ ਪੁਰਖ ਵਾਹਿਗੁਰੂ ਦਾ ਪਿਆਰਾ ਹੋ ਗਿਆ। ਨਾਨਕ ਸਾਧ ਪੂਰਨ ਭਗਵਾਨ, ਉਹ ਅਕਾਲ ਪੁਰਖ ਦਾ ਰੂਪ ਹੋ ਜਾਂਦੇ ਹਨ ਅਤੇ ਸਮਝੋ ਸਾਧੇ ਹੋਏ ਸਵਰੇ ਹੋਏ ਜੀਵਨ ਦੇ ਮਾਲਕ ਬਣ ਜਾਂਦੇ ਨੇ। ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਇਸ ਬਾਣੀ ਦੀ ਪੰਜਵੀਂ ਪੌੜੀ ਤੇ ਸੰਬੰਧਿਤ ਸਲੋਕ ਦਾ ਪਾਠ ਸਾਂਝਾ ਕਰਦੇ ਹਾਂ। ਸਲੋਕ ਅਨਿਕ ਭੇਖ ਅਰ ਗਿਆਨ ਧਿਆਨ, ਮਨ ਹਠ ਮਿਲਿਓ ਨ ਕੋਇ, ਕਹੁ ਨਾਨਕ ਕਿਰਪਾ ਭਈ, ਭਗਤ ਗਿਆਨੀ ਸੋਇ। ਪੌੜੀ ਗੰਗਾ ਗਿਆਨ ਨਹੀਂ ਮੁਖ ਬਾਤੋ, ਅਨਿਕ ਜੁਗਤ ਸ਼ਾਸਤਰ ਕਰ ਭਾਂਤੋ, ਗਿਆਨੀ ਸੋ ਜਾ ਕੈ ਦ੍ਰਿੜ ਸੋ, ਕਹਿਤ ਸੁਨਤ ਕਸ਼ ਜੋਗ ਨ ਹੋ, ਗਿਆਨੀ ਰਹਿਤ ਆਗਿਆ ਦ੍ਰਿੜ ਜਾ ਕੈ, ਉਸ਼ਨ ਸੀਤ ਸਮਸਰ ਸਭ ਤਾਕੈ, ਗਿਆਨੀ ਤਤ ਗੁਰਮੁਖ ਵਿਚਾਰੀ, ਨਾਨਕ ਜਾ ਕਉ ਕਿਰਪਾ ਧਾਰੀ। ਇਸ ਬਾਣੀ ਦੀ ਪੰਜਵੀਂ ਪੌੜੀ ਹੈ ਤੇ ਪੰਜਵਾਂ ਸਲੋਕ ਹੈ। ਇਸ ਸਲੋਕ ਵਿਚ ਸਤਿਗੁਰੂ ਮਹਾਰਾਜ ਕਹਿੰਦੇ ਨੇ ਅਨੇਕਾਂ ਹੀ ਬੰਦਾ ਆਪਣੇ ਸਰੀਰ ਉੱਤੇ ਭੇਖ ਧਾਰਨ ਕਰ ਲਵੇ। ਭੇਖ ਦਾ ਮਤਲਬ ਹੁੰਦਾ ਹੈ ਇਹ ਭਾਵਨਾ ਨਾਲ ਕੋਈ ਬਾਹਰੀ ਤੌਰ ਉੱਤੇ ਚਿੰਨ ਲਿਬਾਸ ਪਹਿਨਣਾ, ਵੀ ਇਹ ਚਿੰਨ ਜਦੋਂ ਮੈਂ ਧਾਰਨ ਕਰ ਲਿਆ ਤੇ ਮੈਂ ਧਰਮੀ ਹੋ ਗਿਆ, ਹੁਣ ਮੇਰੀ ਰੱਬ ਨਾਲ ਸਾਂਝ ਬਣ ਗਈ। ਇਹ ਭੇਖ ਹੈ, ਵਿਖਾਵੇ ਮਾਤਰ। ਜਿਹੜੀ ਚੀਜ਼ ਸੰਸਾਰ ਨੂੰ ਭਰਮਾਉਣ ਲਈ ਧਾਰਨ ਕੀਤੀ ਜਾਏ ਉਸ ਨੂੰ ਭੇਖ ਆਖਿਆ ਜਾਂਦਾ, ਕਿ ਸੰਸਾਰ ਮੇਰੇ ਵੱਲ ਵੇਖ ਕੇ ਭਰਮ ਜਾਏ ਵੀ ਮੈਂ ਧਰਮੀ ਹਾਂ। ਜੇ ਇਹ ਇੱਛਾ ਹੈ ਮੇਰੇ ਮਨ ਅੰਦਰ, ਤੋ ਮੇਰਾ ਬਾਹਰੀ ਤੌਰ ਤੇ ਪਹਿਨਿਆ ਹੋਇਆ ਲਿਬਾਸ ਜਿਹੜਾ ਧਾਰਨ ਕੀਤੇ ਹੋਏ ਧਾਰਮਿਕ ਚਿੰਨ ਜਿਹੜੇ ਨੇ ਉਹ ਭੇਖ ਹੈ। ਗੌਰ ਕਰਨਾ, ਜਿਹੜੇ ਚਿੰਨ ਮੈਂ ਆਪਣੇ ਸਰੀਰ ਤੇ ਧਾਰਨ ਕਰ ਲਏ, ਜਿਹੜਾ ਲਿਬਾਸ ਪਹਿਨ ਲਿਆ ਤੇ ਭਾਵਨਾ ਇਹ ਰੱਖੀ ਵੀ ਲੋਕ ਭਰਮ ਜਾਣ ਵੀ ਮੈਂ ਧਰਮੀ ਹਾਂ, ਮੈਂ ਰੱਬ ਦੇ ਨੇੜੇ ਹਾਂ, ਤੇ ਦੂਸਰੀ ਭਾਵਨਾ ਇਹ ਰੱਖੀ ਵੀ ਰੱਬ ਇਹਨਾਂ ਨੂੰ ਵੇਖ ਕੇ ਖੁਸ਼ ਹੋ ਜਾਏਗਾ, ਉਹ ਭੇਖ ਹੋ ਜਾਂਦੀ ਹੈ। ਉਹ ਕੋਈ ਵੀ ਹੋਵੇ, ਸਤਿਗੁਰੂ ਕਹਿੰਦੇ ਇਹੋ ਜਿਹੇ ਅਨੇਕਾਂ ਹੀ ਧਾਰਨ ਕੀਤੇ ਹੋਏ ਭੇਖ। ਵੈਸੇ ਬਾਣੀ ਦੇ ਵਿੱਚ ਸਤਿਗੁਰਾਂ ਨੇ ਭੇਖ ਦਾ ਭਰਪੂਰ ਖੰਡਨ ਕੀਤਾ, ਕਿਉਂਕਿ ਭੇਖ ਉਸੇ ਨੂੰ ਕਿਹਾ ਜਾਂਦਾ ਜਿਹੜਾ ਲੋਕਾਂ ਨੂੰ ਭਰਮਾਉਣ, ਵਿਖਾਵਾ ਕਰਨ, ਜਿਹੜਾ ਇਹ ਭਾਵਨਾ ਮਨ ਵਿੱਚ ਰੱਖਣੀ
ਕਿ ਅਕਾਲ ਪੁਰਖ ਇਹਦੇ ਵੱਲ ਵੇਖ ਕੇ ਖੁਸ਼ ਹੋ ਜਾਏ, ਪ੍ਰਸੰਨ ਹੋ ਜਾਏ ਤੇ ਮੈਨੂੰ ਉੱਚੀ ਅਵਸਥਾ ਦੇ ਦੇਵੇ। ਕਮਾਈ ਕੋਈ ਨਾ ਹੋਵੇ, ਕਰਨੀ ਦੇ ਵਿੱਚ ਕੋਈ ਸੱਚ ਨਾ ਹੋਵੇ, ਬਸ ਬੰਦਾ ਚਿੰਨ ਧਾਰਨ ਕਰਕੇ, ਪਹਿਰਾਵਾ ਧਾਰਨ ਕਰਕੇ, ਦਿੱਖ ਧਾਰਨ ਕਰਕੇ ਰੱਬ ਤੇ ਸੰਸਾਰ ਦੇ ਪ੍ਰਤੀ ਇੱਕ ਵਿਖਾਵੇ ਮਾਤਰ ਮਾਹੌਲ ਤਿਆਰ ਕਰ ਲਵੇ, ਉਸ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਵੀ ਇਹ ਭੇਖ ਹੈ। ਤੇ ਉੱਥੇ ਜਾ ਕੇ ਕਿਹਾ ਭੇਖੀ ਪ੍ਰਭੂ ਨਾ ਪਾਈਐ ਵਿਣ ਸੱਚੀ ਸਿੱਖਣ। ਗੁਰੂ ਦੀ ਸੱਚੀ ਸਿੱਖਿਆ ਨੂੰ ਕਮਾਉਣ ਤੋਂ ਬਿਨਾਂ ਭੇਖਾਂ ਦੇ ਨਾਲ ਖਾਲੀ ਪ੍ਰਭੂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇੱਥੇ ਸ਼ਬਦ ਕੀ ਕਹਿ, ਅਨਕ ਭੇਖ ਅਨੇਕਾਂ ਹੀ, ਇੱਕ ਨਹੀਂ ਦੋ ਨਹੀਂ ਅਨੇਕਾਂ ਹੀ। ਹੇ ਮਨੁੱਖ ਤੂੰ ਭੇਖ ਧਾਰਨ ਕਰ ਲਵੇ ਨਾ, ਵਿਖਾਵੇ ਕਰ ਲਵੇ। ਸਤਿਗੁਰੂ ਕਹਿੰਦੇ ਅਰ ਗਿਆਨ ਧਿਆਨ, ਮੂੰਹ ਤੋਂ ਬੜੀਆਂ ਗਿਆਨ ਦੀਆਂ ਗੱਲਾਂ ਕਰੇ, ਬੜੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰੇ, ਰੱਬ ਦੀਆਂ ਗੱਲਾਂ ਕਰੇ, ਪ੍ਰਮਾਤਮਾ ਦੀਆਂ ਗੱਲਾਂ ਕਰੇ, ਗੁਰੂ ਦੀਆਂ ਗੱਲਾਂ ਕਰੇ, ਤੇ ਤੀਸਰਾ ਕੰਮ ਤੂੰ ਕੀ ਕਰਦਾ ਹੋਵੇ, ਧਿਆਨ, ਬੜੀਆਂ ਲੰਬੀਆਂ ਲੰਬੀਆਂ ਸਮਾਧੀਆਂ ਲਾਉਂਦਾ ਹੋਵੇ, ਧਿਆਨ ਟਿਕਾਉਣ ਦੀ ਕੋਸ਼ਿਸ਼ ਕਰਦਾ ਹੋਵੇ। ਹੁਣ ਵੇਖੋ, ਸਤਿਗੁਰਾਂ ਨੇ ਭੇਖ ਦਾ ਜ਼ਿਕਰ ਵੀ ਕੀਤਾ, ਗਿਆਨ ਦੀਆਂ ਗੱਲਾਂ ਦਾ ਜ਼ਿਕਰ ਵੀ ਕੀਤਾ, ਔਰ ਤੀਸਰੀ ਗੱਲ ਮਹਾਰਾਜ ਨੇ ਸਮਾਧੀਆਂ ਲਾਉਣ, ਧਿਆਨ ਲਾਉਣ ਦੀ ਗੱਲ ਵੀ ਕਹੀ। ਅਨਕ ਭੇਖ ਅਰ ਗਿਆਨ ਧਿਆਨ, ਤੇ ਅੱਗੇ ਜਾ ਕੇ ਸ਼ਬਦ ਵਰਤੇ ਮਨ ਹੱਠ ਮਿਲਿਓ ਨਾ ਕੋਈ। ਮਨ ਦੇ ਹੱਠ, ਹੱਠ ਦਾ ਮਤਲਬ ਹੁੰਦਾ ਵੀ ਜਿੱਦੀ ਸੁਭਾਅ ਦੇ ਨਾਲ ਕੋਈ ਕਰਮ ਕਰਨਾ। ਜੇ ਮੈਂ ਸੋਚ ਲਵਾਂ ਵੀ ਬਸ ਨੰਗੇ ਪੈਰੀ ਰਹਿਣ ਨਾਲ ਮੈਨੂੰ ਰੱਬ ਮਿਲ ਜਾਣਾ, ਇਹ ਹੱਠ ਹੈ। ਪੁੱਠੇ ਲਟਕਣ ਨਾਲ ਮੈਨੂੰ ਰੱਬ ਦੀ ਪ੍ਰਾਪਤੀ ਹੋਏਗੀ, ਇਹ ਹੱਠ ਹੈ। ਬਸ ਤੀਰਥਾਂ ਉੱਤੇ ਜਾਂਦੇ ਰਹਿਣ ਨਾਲ ਮੇਰਾ ਭਲਾ ਹੋ ਜਾਏਗਾ, ਇਹ ਹੱਠ। ਇਹ ਸਾਰੇ ਮਨ ਹੱਠ ਨੇ, ਔਰ ਬਾਣੀ ਦੇ ਵਿੱਚ ਇਹਨਾਂ ਬਾਰੇ ਕਿਹਾ ਗਿਆ, ਮਨ ਹੱਠ ਕਿਨੈ ਨਾ ਪਾਇਓ, ਸਭ ਥੱਕੇ ਕਰਮ ਕਮਾਏ, ਮਨ ਹੱਠ ਭੇਖ ਕਰ ਭਰਮ ਦੇ। ਜਿਹੜੇ ਮਨ ਹੱਠੀ ਨੇ ਨਾ, ਉਹ ਭੇਖ ਕਰ ਕਰਕੇ ਭਰਮਦੇ ਤੇ ਭਟਕਦੇ ਹਨ, ਤੇ ਕਿਸੇ ਨੇ ਮਨ ਹੱਠ ਦੇ ਨਾਲ ਨਹੀਂ ਲੱਭਾ, ਕਿਸੇ ਨੇ ਨਹੀਂ ਪਾਇਆ, ਮੁਆਫ ਕਰ ਦੇਣਾ। ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਵੀ ਆਪਣੀ ਪਾਵਨ ਬਾਣੀ ਵਿੱਚ ਮਨ ਹੱਠ ਦਾ ਖੰਡਨ ਕਰਦੇ ਹਨ, ਮਨ ਹੱਠ ਦਾ ਖੰਡਨ ਕਰਦੇ ਨੇ। ਖੌਰੇ ਅਸੀਂ ਕਿਸ ਮਤ ਨਾਲ ਇਹ ਸਾਖੀਆਂ, ਵੇਖੋ ਬਾਣੀ ਜਿਹੜੀ ਉਹ ਗੁਰੂ ਦੀ ਆਪਣੀ ਲਿਖੀ ਹੈ, ਸਾਖੀਆਂ ਮੇਰੇ ਤੁਹਾਡੇ ਵਰਗਿਆਂ ਨੇ ਮਗਰੋਂ ਲਿਖੀਆਂ, ਗੁਰੂ ਪਾਤਸ਼ਾਹ ਜੀ ਦੇ ਜੀਵਨ ਨਾਲ ਸੰਬੰਧ ਰੱਖਣ ਵਾਲੀਆਂ। ਤੇ ਜਦੋਂ ਵੀ ਅਸੀਂ ਉਹਨਾਂ ਸਾਖੀਆਂ ਨੂੰ ਪੜ੍ਹਨਾ, ਇਹ ਧਿਆਨ ਜ਼ਰੂਰ ਰੱਖਣਾ ਵੀ ਜਿਹੜੀ ਵੀ ਸਾਖੀ ਕਿਸੇ ਲਿਖਾਰੀ ਦੀ ਲਿਖੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਪਦੇਸ਼ ਨਾਲ ਮੇਲ ਖਾਂਦੀ ਹੈ, ਉਹੀ ਸਹੀ ਹੈ। ਜਿਹੜੀ ਮੇਲ ਨਹੀਂ ਖਾਂਦੀ, ਇਹਦਾ ਮਤਲਬ ਹੈ ਲਿਖਾਰੀ ਨੇ ਆਪਣੀ ਮਤ ਮੁਤਾਬਕ ਲਿਖ ਦਿੱਤੀ ਹੈ ਤੇ ਗੁਰੂ ਦੇ ਉਪਦੇਸ਼ ਦਾ ਧਿਆਨ ਨਹੀਂ ਰੱਖਿਆ ਲਿਖਣ ਲੱਗੇ, ਤਾਂ ਉੱਥੇ ਦੁਬਧਾ ਹੋ ਸਕਦੀ ਹੈ। ਪਰ ਗੁਰੂ ਸਾਹਿਬ ਗੁਰੂ ਅਮਰਦਾਸ ਮਹਾਰਾਜ ਜੀ ਇਹ ਕਹਿਣ ਵੀ ਮਨ ਹੱਠ ਨਾਲ ਕਰਤੇ ਦੀ ਪ੍ਰਾਪਤੀ ਨਹੀਂ, ਤੇ ਲਿਖਾਰੀ ਇਹ ਲਿਖ ਦੇਵੇ ਵੀ ਧੰਨ ਗੁਰੂ ਅਮਰਦਾਸ ਮਹਾਰਾਜ ਕਿੱਲੀ ਨਾਲ ਕੇਸ ਬੰਨ ਕੇ ਤਪ ਕੀਤਾ ਕਰਦੇ ਸਨ। ਵੇਖੋ ਇੱਕ ਪਾਸੇ ਤੇ ਗੁਰੂ ਖੁਦ ਕਹਿੰਦਾ, ਇੱਕ ਪਾਸੇ ਉਹਨਾਂ ਦੇ ਬਾਰੇ ਲਿਖਣ ਵਾਲਾ ਦੂਸਰਾ ਲਿਖਾਰੀ ਕਹਿੰਦਾ, ਫਰਕ ਹੈ ਨਾ ਦੋਨਾਂ ਗੱਲਾਂ ਚ। ਜਾਂ ਤਾਂ ਹੁੰਦਾ ਵੀ ਗੁਰੂ ਅਮਰਦਾਸ ਮਹਾਰਾਜ ਨੇ ਖੁਦ ਹੀ ਇਹ ਗੱਲ ਕਹੀ ਹੁੰਦੀ ਵੀ ਭਾਈ ਮੈਂ ਕਿੱਲੀ ਨਾਲ ਕੇਸ ਬੰਨ ਕੇ ਤਪ ਕੀਤਾ, ਤੁਸੀਂ ਵੀ ਕਰਿਆ ਕਰੋ, ਫਿਰ ਤਾਂ ਗੱਲ ਹੁੰਦੀ ਵੀ ਮਹਾਰਾਜ ਨੇ ਆਪ ਆਪਣੀ ਬਾਣੀ ਚ ਕਹਿ ਦਿੱਤਾ ਭਾਈ। ਪਰ ਸਤਿਗੁਰੂ ਖੁਦ ਕਹਿਣ ਵੀ ਮਨ ਹੱਠ ਇਹਦੀ ਲੋੜ ਨਹੀਂ, ਤੇ ਲਿਖਾਰੀ ਕਹਿੰਦਾ ਵੀ ਨਹੀਂ ਗੁਰੂ ਅਮਰਦਾਸ ਮਹਾਰਾਜ ਕਰਦੇ ਸਨ, ਹੁਣ ਕਿਸ ਦੀ ਮੰਨੋਗੇ? ਖੁਦ ਗੁਰੂ ਅਮਰਦਾਸ ਸਾਹਿਬ ਦਾ ਬਿਆਨ ਸਹੀ ਹੋਏਗਾ ਕਿ ਲਿਖਾਰੀ ਦਾ ਬਿਆਨ ਸਹੀ ਹੋਏਗਾ?
ਸਾਡੀ ਗੁਰੂ ਪਿਆਰ ਵਾਲਿਓ ਦੁਬਧਾ ਇਹ ਹੈ, ਅਸੀਂ ਬਾਣੀ ਦੇ ਸਿਧਾਂਤ ਉਤੇ ਜਿਰਾ ਕਰਦੇ ਹੀ ਨਹੀਂ, ਲਿਖਾਰੀਆਂ ਦੀਆਂ ਗੱਲਾਂ ਤੇ ਉਲਝਦੇ ਖੱਪਦੇ ਇੱਕ ਦੂਜੇ ਨਾਲ ਲੜਦੇ ਰਹਿੰਦੇ ਆ ਕਿ ਕਿਉਂ ਕਿਹਾ ਕਿਉਂ ਕਿਹਾ। ਕੋਈ ਇਹ ਨਹੀਂ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਚ ਲਿਖਿਆ ਇਹ ਕਿਉਂ ਨਹੀਂ ਕਿਹਾ। ਦੇਖੋ ਹੈਰਾਨੀ ਦੀ ਗੱਲ, ਅਸੀਂ ਸਾਰੇ ਕਹਿੰਦੇ ਹਾਂ ਅਸੀਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸੋਚ ਦੇ ਪਹਿਰੇਦਾਰ ਹਾਂ। ਗੁਰੂ ਦੀ ਸੋਚ ਕੀ ਹੈ ਬਾਈ? ਲੜਦੇ ਘੁਲਦੇ ਤਾਂ ਤੁਸੀਂ ਲਿਖਾਰੀਆਂ ਦੀਆਂ ਲਿਖਤਾਂ ਦੇ ਉੱਤੇ ਹੋ, ਗੁਰੂ ਦੀ ਸੋਚ ਦੀ ਗੱਲ ਕੌਣ ਕਰਦਾ ਹੈ? ਗੁਰੂ ਦੀ ਸੋਚ ਬਾਰੇ ਚਿੰਤਾ ਕਿਸ ਨੂੰ ਹੈ? ਗੁਰੂ ਦੀ ਸੋਚ ਬਾਬਤ ਸੁਚੇਤ ਕੌਣ ਹੈ? ਇਹੀ ਕਾਰਨ ਹੈ ਧਰਮ ਦੀ ਦੁਨੀਆਂ ਵਿੱਚ ਵੀ ਨਾ, ਪ੍ਰਚਾਰ ਦੀ ਦੁਨੀਆਂ ਵਿੱਚ ਜੋ ਮੈਂ ਮਹਿਸੂਸ ਕੀਤਾ ਉਹ ਇਹ ਹੈ ਵੀ ਜਿਸ ਲਿਖਾਰੀ ਦਾ ਬਿਆਨ ਮੈਂ ਪੜ੍ਹ ਲਿਆ ਨਾ, ਮੈਂ ਆਖਣਾ ਇਹਦੇ ਵਰਗਾ ਸੱਚਾ ਕੋਈ ਨਹੀਂ। ਜਿਹਦਾ ਤੁਸੀਂ ਪੜ੍ਹ ਲਿਆ, ਤੁਸੀਂ ਆਖਣਾ ਇਹਦੇ ਵਰਗਾ ਸੱਚਾ ਕੋਈ ਨਹੀਂ, ਤੇ ਦੋਵਾਂ ਦੇ ਬਿਆਨ ਰਲਦੇ ਨਹੀਂ ਸਨ। ਇਸ ਕਰਕੇ ਅਸੀਂ ਦੋਵੇਂ ਹੀ ਇੱਕ ਦੂਸਰੇ ਦੀ ਜਾਨ ਦੇ ਵੈਰੀ ਬਣੇ ਹੋਏ ਹਾਂ, ਅਸੀਂ ਦੋਵੇਂ ਇੱਕ ਦੂਸਰੇ ਦੀ। ਉਹ ਕਹਿੰਦਾ ਨਹੀਂ ਇਹਨੂੰ ਕੀ ਪਤਾ ਸਿੱਖੀ ਦਾ, ਦੂਜਾ ਕਹਿੰਦਾ ਨਹੀਂ ਨਹੀਂ ਇਹਨੂੰ ਕੀ ਪਤਾ, ਇਹ ਤਾਂ ਗਿਆਨੀ ਹੈ। ਤੇ ਦੋਵੇਂ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਨਹੀਂ ਕਰ ਰਹੇ। ਗੱਲ ਪੜ੍ਹੀ ਹੋਈ ਇੱਕ ਨੇ ਇੱਕ ਲਿਖਾਰੀ ਦੀ, ਦੂਸਰੇ ਨੇ ਦੂਸਰੇ ਲਿਖਾਰੀ ਦੀ। ਗੁਰੂ ਕੀ ਲਿਖਦਾ ਬਾਣੀ ਦੇ ਵਿੱਚ, ਗੁਰੂ ਕੀ ਕਹਿੰਦਾ ਹੈ? ਜੇ ਦੋਵੇਂ ਉਸ ਗੱਲ ਨੂੰ ਫੜ ਲੈਂਦੇ ਤੇ ਦੋਵਾਂ ਦੇ ਵਿੱਚ ਇਹ ਵੈਰ ਨਹੀਂ ਸੀ ਪੈਣਾ, ਮਤ ਭੇਦ ਨਹੀਂ ਸਨ ਉਭਰਨੇ। ਇਹ ਮਤ ਭੇਦ ਉਭਰੇ ਹੀ ਇਸ ਕਰਕੇ, ਵਖਰੇਵਾਂ ਪਿਆ ਹੀ ਸਿੱਖਾਂ ਵਿੱਚ ਇਸ ਕਰਕੇ ਵੀ ਸਿੱਖ ਅਜੇ ਤੱਕ ਲਿਖਾਰੀਆਂ ਨੂੰ ਪੜ੍ਹ ਕੇ ਤੇ ਸੋਚਦੇ ਨਹੀਂ, ਅੰਧਾ ਧੁੰਦ ਉਹਨਾਂ ਦੀਆਂ ਮੰਨੀ ਤੁਰੇ ਜਾਂਦੇ ਨੇ। ਇਹ ਵੇਖਦੇ ਹੀ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਇਸ ਗੱਲ ਬਾਬਤ ਕੀ ਉਪਦੇਸ਼ ਦਿੱਤਾ ਗਿਆ। ਅਸੀਂ ਇਹ ਸਮਝਣਾ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਮਨ ਹੱਠ ਦਾ ਖੰਡਨ ਕੀਤਾ ਵੀ ਮਨ ਹੱਠ ਭੇਖ ਕਰ ਭਰਮ ਦੇ, ਮਨ ਹੱਠ ਕਿਨੇ ਨਾ ਪਾਇਓ, ਮਨ ਹੱਠ ਬੁੱਧੀ ਕੇਤੀਆਂ ਕੇਤੇ ਵੇਦ ਵਿਚਾਰ। ਤੋ ਸਤਿਗੁਰੂ ਇਸ ਜਗ੍ਹਾ ਦੇ ਉੱਤੇ ਕਹਿੰਦੇ ਮਨ ਹੱਠ ਮਿਲਿਓ ਨਾ ਕੋਈ, ਅਨਕ ਭੇਖ ਅਰ ਗਿਆਨ ਧਿਆਨ, ਮਨ ਹੱਠ ਮਿਲਿਓ ਨਾ ਕੋਏ, ਕਹੋ ਨਾਨਕ ਕਿਰਪਾ ਭਈ। ਹੇ ਨਾਨਕ, ਜਿਸ ਉਤੇ ਅਕਾਲ ਪੁਰਖ ਦੀ ਬਖਸ਼ਿਸ਼ ਹੋ ਗਈ ਹੈ, ਮਿਹਰ ਹੋ ਗਈ ਹੈ, ਭਗਤ ਗਿਆਨੀ ਸੋਏ। ਭਗਤ ਵੀ ਉਹ ਹੈ ਤੇ ਗਿਆਨੀ ਵੀ ਉਹ ਹੈ। ਕੱਲਾ ਗਿਆਨ ਦੀਆਂ ਗੱਲਾਂ ਕਰਨ ਵਾਲਾ ਗਿਆਨੀ ਨਹੀਂ, ਗਿਆਨੀ ਉਹ ਹੈ ਜਿਹਦੀ ਸਾਂਝ ਅਕਾਲ ਪੁਰਖ ਦੇ ਗੁਣਾਂ ਨਾਲ ਬਣ ਗਈ, ਜਿਹਨੂੰ ਅੰਦਰੋਂ ਜਿਹੜਾ ਸੁਚੇਤ ਹੋ ਗਿਆ ਉਹ ਗਿਆਨੀ ਹੈ। ਜਿਹੜਾ ਅੰਦਰੋਂ ਸੁਚੇਤ ਹੋ ਗਿਆ ਉਹ ਗਿਆਨੀ ਹੈ, ਤੇ ਭਗਤ ਵੀ ਉਹ ਹੀ ਹੈ ਜਿਹਦੇ ਉੱਤੇ ਉਹਦੀ ਬਖਸ਼ਿਸ਼ ਹੈ, ਉਹਦੀ ਰਹਿਮਤ ਹੈ, ਜਿਹੜਾ ਸਚਿਆਰਾ ਜੀਵਨ ਜੀ ਰਿਹਾ। ਬਾਹਰੋਂ ਕੋਈ ਲੱਕ ਖਵਾਈ ਜਾਏ ਉਹਦੀ ਗੱਲ ਨਹੀਂ ਹੋ ਰਹੀ। ਤੋ ਸਤਿਗੁਰੂ ਪੌੜੀ ਵਿੱਚ ਆਖਦੇ ਨੇ ਨੰਗਾ ਗਿਆਨ ਨਹੀਂ ਮੁੱਖ ਬਾਤੋਂ, ਮੁੱਖ ਤੋਂ ਮੂੰਹ ਤੋਂ ਗੱਲਾਂ ਕਰੀ ਜਾਣ ਨਾਲ, ਇਹ ਕਹੀ ਜਾਣ ਨਾਲ ਵੀ ਮੈਂ ਰੱਬ ਨਾਲ ਬੜਾ ਜੁੜਿਆ ਹੋਇਆ, ਮੇਰੀ ਸਾਂਝ ਬੜੀ ਹੈ ਰੱਬ ਨਾਲ। ਸਤਿਗੁਰੂ ਕਹਿੰਦੇ ਗੱਲਾਂ ਨਾਲ, ਦਾਅਵੇ ਕਰਨ ਨਾਲ ਕੋਈ ਰੱਬ ਦੀ ਸਾਂਝ ਵਾਲਾ ਨਹੀਂ ਬਣ ਜਾਂਦਾ। ਮੂੰਹ ਤੋਂ ਕੋਈ ਦਾਅਵੇ ਕਰੀ ਜਾਏ ਵੀ ਮੇਰੀ ਰੱਬ ਨਾਲ ਬੜੀ ਸਾਂਝ ਹੈ ਭਾਈ, ਮੈਂ ਬੜਾ ਜੁੜਿਆ ਹੋਇਆ ਹਾਂ ਭਾਈ, ਇਹੋ ਜੇ ਦਾਅਵਿਆਂ ਕਰਨ ਨਾਲ ਕੋਈ ਬੰਦਾ ਰੱਬ ਨਾਲ ਨਹੀਂ ਜੁੜਿਆ ਹੁੰਦਾ। ਨੰਗਾ ਗਿਆਨ ਨਹੀਂ ਮੁੱਖ ਬਾਤੋਂ, ਅਨਿਕ ਜੁਗਤ ਸ਼ਾਸਤਰ ਕਰ ਭਾਂਤੋਂ। ਸਤਿਗੁਰੂ ਕਹਿੰਦੇ ਨੇ ਸ਼ਾਸਤਰਾਂ ਦੀਆਂ ਅਨੇਕਾਂ ਪ੍ਰਕਾਰ ਦੀਆਂ ਜੁਗਤਾਂ ਵੀ ਮਨੁੱਖ ਅਪਣਾ ਲਵੇ ਤਾਂ ਵੀ ਉਹਦਾ ਜੀਵਨ ਸਫਲਾ ਨਹੀਂ ਹੋ ਸਕਦਾ। ਅਨੇਕ ਪ੍ਰਕਾਰ ਦੀਆਂ ਜੁਗਤਾਂ ਵੀ ਉਹ ਅਪਣਾਈ ਜਾਏ। ਹੁਣ ਜੁਗਤਾਂ ਤੇ ਇਹ ਨੇ ਵੀ ਬੰਦਾ ਬਾਹਰੀ ਤੌਰ ਤੇ ਕਈ ਵਾਰ ਬੜੀਆਂ ਮਰਿਆਦਾਵਾਂ ਦਾ ਪਾਲਣ ਕਰਦਾ ਪਰ ਮਨ ਦੀ ਅਵਸਥਾ ਨਹੀਂ ਬਦਲਦੀ। ਹੁਣ ਜਿੰਨੀਆਂ ਬਾਹਰੋਂ ਨਿਭਾਈ ਜਾਂਦਾ ਨਾ ਰਸਮਾਂ ਤੇ ਰੀਤਾਂ,
ਉਨੀ ਉਹਦੇ ਅੰਦਰ ਹਉਮੈ ਇਕੱਠੀ ਹੁੰਦੀ ਜਾਂਦੀ ਵੀ ਮੈਂ ਇੰਨਾ ਕਰ ਲਿਆ, ਮੈਂ ਇੰਨਾ ਕਰ ਲਿਆ, ਤੇ ਜੇ ਕੋਈ ਦੂਸਰਾ ਆ ਕੇ ਨਾ ਭਾਈ ਥੋੜਾ ਜਿਹਾ ਇਸ ਪਾਸੇ ਧਿਆਨ ਦੇ, ਤੇ ਫਿਰ ਬੰਦਾ ਖਿੱਚ ਕੇ ਕਹਿ ਦਿੰਦਾ ਤੂੰ ਕੌਣ ਹੁੰਦਾ ਮੈਨੂੰ ਅਕਲ ਦੇਣ ਵਾਲਾ, ਆਪ ਤੂੰ ਕੋਈ ਧਰਮ ਕਰਮ ਕਰਦਾ ਨਹੀਂ, ਮੈਂ ਇੰਨੇ ਕੀਤੇ ਤੂੰ ਮੈਨੂੰ ਹੁਣ ਅਕਲ ਦੇਵੇਂਗਾ। ਹੁਣ ਗੌਰ ਕਰੋ, ਕਈ ਵਾਰ ਉਸ ਬੰਦੇ ਦੀ ਗੱਲ ਸੱਚੀ ਹੁੰਦੀ ਹੈ ਜਿਹੜਾ ਸਮਝਾ ਰਿਹਾ ਹੋਵੇ, ਪਰ ਜਿਹਨੂੰ ਸਮਝਾਇਆ ਜਾ ਰਿਹਾ ਉਹ ਬੰਦਾ ਸਮਝਣ ਦੀ ਸਥਿਤੀ ਚ ਕਿੱਥੇ ਹੈ? ਹੁਣ ਤਾਂ ਹੋਮਾ ਇਹ ਵੀ ਮੈਂ ਤਾਂ ਇੰਨੇ ਕੰਮ ਕੀਤੇ, ਕੰਮ ਹੀ ਕੀਤੇ ਨੇ ਨਾ, ਮਨ ਦੀ ਅਵਸਥਾ ਤੇ ਨਹੀਂ ਨਾ ਬਦਲੀ, ਭਾਰ ਹੀ ਢੋਇਆ ਨਾ, ਸਾਰੀ ਉਮਰ ਭਾਰ ਢੋਂਦਾ ਰਿਹਾ ਢੋਂਦਾ ਰਿਹਾ। ਹੁਣ ਹੰਕਾਰ ਇਸ ਗੱਲ ਦਾ ਵੀ ਮੈਂ ਤਾਂ ਇੰਨਾ ਭਾਰ ਢੋਇਆ, ਪਹਿਲਾਂ ਤੂੰ ਇੰਨਾ ਢੋ ਫਿਰ ਮੈਨੂੰ ਅਕਲ ਦੇਵੀਂ, ਪਹਿਲਾਂ ਤੂੰ ਇੰਨਾ ਬੋਝ ਚੁੱਕ ਕੇ ਵਿਖਾ ਫਿਰ ਤੂੰ ਮੈਨੂੰ ਸਮਝਾਈ। ਤੋ ਕਰਮਕਾਂਡੀ ਮਨੁੱਖ ਨੂੰ ਸਮਝਾਉਣਾ ਬਹੁਤ ਕਠਿਨ ਹੁੰਦਾ, ਬਹੁਤ ਕਠਿਨ, ਬੜਾ ਔਖਾ। ਜਗਿਆਸੂ ਨੂੰ ਸਮਝਾਉਣਾ ਸੌਖਾ ਹੈ, ਕਰਮਕਾਂਡੀ ਨੂੰ ਸਮਝਾਉਣਾ ਬਹੁਤ ਔਖਾ ਹੈ। ਜਗਿਆਸੂ ਹੁੰਦਾ ਜਿਹਦੇ ਅੰਦਰ ਸੱਚ ਨੂੰ ਜੀਣ ਦੀ ਤਾਂਘ ਹੈ, ਕਰਮਕਾਂਡੀ ਹੁੰਦਾ ਵੀ ਕਰਮ ਹੀ ਕਰਨੇ ਨੇ, ਆਪਾਂ ਸਿੱਖਣਾ ਕੁਝ ਨਹੀਂ, ਗ੍ਰਹਿਣ ਕੁਝ ਨਹੀਂ ਕਰਨਾ, ਜੀਵਨ ਚ ਫਰਕ ਨਹੀਂ ਪੈਣ ਦੇਣਾ, ਜਿਹੋ ਜੇ ਪਹਿਲਾਂ ਸਾਂ ਉਹੋ ਜਿਹਾ ਹੀ ਰਹਿਣਾ, ਤੋ ਜੈਸੇ ਹੁੰਦੇ ਨੇ ਵੈਸੇ ਹੀ ਹੁੰਦੇ ਨੇ। ਪਰ ਕਰਮਕਾਂਡ ਨਾਲ ਉਹਨਾਂ ਦੀ ਹੰਗਤਾ ਹੋਮੈ ਹੰਕਾਰ ਹੋਰ ਵੱਧ ਜਾਂਦਾ, ਉਹ ਖਿੱਚ ਜਾਂਦੇ ਨੇ, ਤੰਗ ਦਿਲ ਜਿਹੇ ਹੋ ਜਾਂਦੇ ਨੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਗਿਆਨੀ ਸੋਏ ਜਾ ਕੇ ਦ੍ਰਿੜ ਸੋਉ। ਅਸਲ ਗਿਆਨਵਾਨ ਮਨੁੱਖ ਹੈ ਉਹ ਹੈ ਜਿਸ ਦੇ ਮਨ ਵਿੱਚ ਅਕਾਲ ਪੁਰਖ ਦੇ ਗੁਣ ਪੱਕੇ ਹੋ ਗਏ, ਦ੍ਰਿੜ ਹੋ ਗਏ, ਜਿਸ ਨੇ ਮਾਨਸਿਕ ਤੌਰ ਤੇ ਰੱਬੀ ਗੁਣਾਂ ਨੂੰ ਦ੍ਰਿੜ ਕਰ ਲਿਆ ਹੈ, ਜਿਹੜਾ ਮਨ ਕਰਕੇ ਵੀ ਰੱਬੀ ਗੁਣਾਂ ਨਾਲ ਜੁੜਿਆ ਹੋਇਆ ਹੈ, ਜਿਹਦੀ ਸਾਂਝ ਅੰਦਰੋਂ ਬਣੀ ਹੋਈ ਹੈ, ਖਾਲੀ ਗੱਲਾਂ ਨਹੀਂ ਕਰਦਾ, ਅੰਦਰੋਂ ਸਾਂਝ ਬਣੀ ਹੋਈ ਹੈ, ਉਹ ਅਸਲ ਗਿਆਨੀ ਹੈ। ਪਾਤਸ਼ਾਹ ਕਹਿੰਦੇ ਨੇ ਕਹਿਤ ਸੁਨਤ ਕਸ਼ ਜੋਗ ਨਾ ਹੋਊ। ਜੋਗ ਦਾ ਅਰਥ ਹੁੰਦਾ ਹੈ ਮਿਲਾਪ। ਪਾਤਸ਼ਾਹ ਕਹਿੰਦੇ ਐਵੇਂ ਖਾਲੀ ਕਹਿਣ ਨਾਲ ਤੇ ਖਾਲੀ ਸੁਣਨ ਨਾਲ ਕਦੇ ਕਿਸੇ ਦਾ ਮਿਲਾਪ ਹੋਇਆ? ਖਾਲੀ ਕੋਈ ਬੰਦਾ ਕਹੀ ਜਾਏ ਤੇ ਕੋਈ ਸੁਣੀ ਜਾਏ, ਜੇ ਉਸ ਉੱਤੇ ਅਮਲ ਨਹੀਂ ਹੋ ਸਕਿਆ, ਕਹਿਣ ਵਾਲੇ ਨੇ ਅਮਲ ਨਹੀਂ ਕੀਤਾ, ਸੁਣਨ ਵਾਲੇ ਨੇ ਨਹੀਂ ਕੀਤਾ, ਤੇ ਦੋਵੇਂ ਉੱਥੇ ਹੀ ਖਲੋਤੇ ਰਹਿਣਗੇ। ਕਹਿਣ ਵਾਲਾ ਵੀ ਉੱਥੇ ਖਲੋਤਾ ਰਹੇਗਾ, ਸੁਣਨ ਵਾਲਾ ਵੀ ਉੱਥੇ ਖਲੋਤਾ ਰਹੇਗਾ। ਕਹਿਣ ਤੇ ਸੁਣਨ ਨਾਲ ਮਿਲਾਪ ਨਹੀਂ, ਮਿਲਾਪ ਕਿਵੇਂ? ਤੁਰਨ ਨਾਲ। ਮੈਂ ਰਸਤਾ ਦੱਸੀ ਜਾਵਾਂ, ਕੋਈ ਮੈਨੂੰ ਰਸਤਾ ਦੱਸੀ ਜਾਏ, ਮੈਂ ਸੁਣੀ ਜਾਵਾਂ, ਕਿਸੇ ਨੂੰ ਮੈਂ ਸੁਣਾ। ਹੁਣ ਰਸਤੇ ਬਾਰੇ ਤੇ ਗੱਲ ਹੋ ਰਹੀ ਹੈ, ਤੁਰੇਗਾ ਕੌਣ? ਸਫ਼ਰ ਤੇ ਕਰਨਾ ਹੀ ਪਏਗਾ ਨਾ, ਪੈਂਡਾ ਤੇ ਤੈਅ ਕਰਨਾ ਹੀ ਪਏਗਾ, ਭਾਵੇਂ ਮੈਂ ਦੱਸ ਰਿਹਾ, ਭਾਵੇਂ ਤੁਸੀਂ ਮੈਨੂੰ ਦੱਸ ਰਹੇ ਹੋ, ਭਾਵੇਂ ਤੁਸੀਂ ਸੁਣ ਰਹੇ ਹੋ, ਭਾਵੇਂ ਮੈਂ ਸੁਣਾ, ਵੀ ਰਸਤਾ ਆਹ ਨਿਕਲਦਾ ਹੈ। ਪਰ ਜਿੰਨਾ ਚਿਰ ਉਸ ਰਸਤੇ ਦੇ ਉੱਤੇ ਤੁਰਨ ਦੀ ਕੋਈ ਮਿਹਨਤ ਨਹੀਂ ਕਰੇਗਾ, ਉਹਨਾਂ ਚਿਰ ਮੰਜ਼ਿਲ ਤੇ ਕਿਵੇਂ ਪਹੁੰਚੇਗਾ? ਇਸ ਨੂੰ ਭਾਈ ਗੁਰਦਾਸ ਜੀ ਵਿਆਖਿਆ ਦਿੰਦਿਆਂ ਕਹਿੰਦੇ ਨੇ, ਪੂਸ਼ਤ ਪਥਿਕ ਤੇ ਮਾਰਗ ਨਾ ਧਰੈ ਪਗ, ਪ੍ਰੀਤਮ ਕੈ ਦੇਸ਼ ਕੈਸੇ ਬਾਤਨ ਸਜਾਈਆ। ਪੂਸ਼ਤ ਹੈ ਬੈਦ, ਖਾਦ ਔਖਦ ਨਾ ਸੰਜਮ ਸਹਿ, ਕੈਸੇ ਮਿਟੈ ਰੋਗ ਸੁਖ ਸਹਿਜ ਸਮਾਈਆ। ਪੂਸ਼ਤ ਸੁਹਾਗਨ ਕਰਮ ਹੈ ਦੁਹਾਗਨ ਕੈ, ਹਿਰਦੈ ਵਿਚਾਰ ਕਤ ਸਿਹਜਾ ਬੁਲਾਈਐ, ਗਾਏ ਸੁਨੇ ਆਂਖੈ ਮੀਚੈ, ਪਾਈਐ ਨਾ ਪਰਮ ਪਦ, ਗੁਰ ਉਪਦੇਸ਼ ਗੈ ਜੌਲੋ ਨਾ ਕਮਾਈਐ। ਕਹਿੰਦੇ ਨੇ ਗਾਈ ਜਾ, ਸੁਣਾਈ ਜਾ ਤੇ ਸੁਣੀ ਜਾ, ਅੱਖਾਂ ਬੰਦ ਕਰ, ਸਮਾਧੀਆਂ ਲਾ, ਪਰ ਇੱਕ ਗੱਲ ਯਾਦ ਰੱਖੀ, ਜਿੰਨਾ ਚਿਰ ਤੂੰ ਪ੍ਰੈਕਟਿਸ ਨਹੀਂ ਨਾ ਕਰਦਾ ਉਸ ਗੱਲ ਦੀ ਜਿਹੜੀ ਤੈਨੂੰ ਦੱਸੀਏ ਗੁਰੂ ਨੇ, ਗੁਰ ਉਪਦੇਸ਼ ਗੈ ਜੌਲੋ ਨਾ ਕਮਾਈਐ, ਜਿੰਨਾ ਚਿਰ ਤੂੰ ਕਮਾਉਂਦਾ ਨਹੀਂ ਉਹਨਾਂ ਚਿਰ ਗੱਲ ਬਣਨੀ ਨਹੀਂ। ਸਫ਼ਰ ਤਾਂ ਤੁਰਿਆ ਹੀ ਤੈਅ ਹੁੰਦੇ ਨੇ, ਖਲੋਤਿਆਂ ਨਹੀਂ ਹੁੰਦੇ, ਤੇ ਧਰਮ ਇੱਕ ਸਫ਼ਰ ਹੈ,
ਇਸ ਸਫ਼ਰ ਉੱਤੇ ਮਨੁੱਖ ਨੂੰ ਆਪ ਪ੍ਰੈਕਟਿਸ, ਆਪ ਯਤਨ, ਆਪ ਘਾਲਣਾ ਘਾਲਣੀ ਪੈਂਦੀ ਹੈ। ਹੁਣ ਵੇਖੋ, ਧਰਮ ਗ੍ਰੰਥ ਜਿਸ ਚੀਜ਼ ਦਾ ਸਫ਼ਰ ਕਰਨ ਲਈ ਸਾਨੂੰ ਕਹਿੰਦੇ ਨੇ ਨਾ ਵੀ ਆਓ, ਤੁਹਾਨੂੰ ਤੁਰਨ ਦੀ ਜਾਚ ਨਹੀਂ, ਅਸੀਂ ਸਿਖਾ ਦਿੰਦੇ ਹਾਂ ਵੀ ਅਸੀਂ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਤੋਰਦੇ ਹਾਂ। ਧਰਮ ਗ੍ਰੰਥ ਤਾਂ ਉਪਦੇਸ਼ ਹੀ ਦਿੰਦਾ ਹੈ ਨਾ ਵੀ ਆਹ ਤੈਨੂੰ ਤੁਰਨ ਦੀ ਜਾਚ ਸਿਖਾ ਦੇ ਵੀ ਕਿਵੇਂ ਤੁਰਨਾ ਹੈ, ਕਿਹੜੇ ਰਾਹ ਤੇ ਤੁਰਨਾ ਹੈ, ਕਿਵੇਂ ਪਹੁੰਚਣਾ ਹੈ ਉਸ ਮੰਜ਼ਿਲ ਦੇ ਉੱਤੇ। ਹੁਣ ਤੁਰਨਾ ਤੇ ਮਨੁੱਖ ਨੂੰ ਹੀ ਪਏਗਾ, ਇੱਥੇ ਜੁਗਤ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਗਿਆਨੀ ਰਹਿਤ ਆਗਿਆ ਦ੍ਰਿੜ ਜਾਕੇ, ਰਹਿਤ ਦਾ ਅਰਥ ਹੁੰਦਾ ਹੈ ਰਹਿਣੀ, ਜਿਸ ਦੇ ਮਨ ਅੰਦਰ ਅਕਾਲ ਪੁਰਖ ਦੀ ਆਗਿਆ ਜਿਸ ਨੇ ਦ੍ਰਿੜ ਕਰ ਲਈ ਹੈ, ਪੱਕੀ ਕਰ ਲਈ, ਭਾਵ ਗੁਰੂ ਦੇ ਉਪਦੇਸ਼ ਨੇ ਜਿਹੜਾ ਅਕਾਲ ਪੁਰਖ ਦੇ ਕਾਦਰ ਦੇ ਸਿਰਜਣਹਾਰ ਦੇ ਕੁਦਰਤੀ ਭਾਣੇ ਦੇ ਮੁਤਾਬਕ ਆਪਣਾ ਜੀਵਨ ਜਿਉਂਦਾ ਹੈ ਤੇ ਇਸ ਅਵਸਥਾ ਵਿਚ ਰਹਿੰਦਾ, ਇਹ ਰਹਿਣੀ, ਇਹ ਰਹਿਤ ਅਪਣਾ ਲੈਂਦਾ ਹੈ। ਪਾਤਸ਼ਾਹ ਕਹਿੰਦੇ ਨੇ, ਉਸ਼ਨ ਸੀਤ ਸੰਸਰ ਸਭ ਤੱਕ ਹੈ। ਉਸ਼ਨ ਕਹਿੰਦੇ ਹਨ ਗਰਮੀ ਨੂੰ, ਇੱਥੇ ਭਾਵ ਹੈ ਦੁੱਖ, ਸੀਤ ਦਾ ਮਤਲਬ ਹੈ ਸਰਦੀ ਭਾਵ ਸੁੱਖ। ਪਾਤਸ਼ਾਹ ਕਹਿੰਦੇ ਨੇ ਉਹਨੂੰ ਨਾ ਦੁੱਖ ਵਿਆਪਦਾ ਹੈ ਨਾ ਸੁੱਖ ਵਿਆਪਦਾ, ਭਾਵ ਉਹ ਦੁਨੀਆਂ ਦੇ ਦੁੱਖਾਂ ਤੇ ਸੁੱਖਾਂ ਦੇ ਬੰਧਨ ਤੋਂ ਉੱਪਰ ਉੱਠ ਪੈਂਦਾ। ਗੁਰੂ ਤੇਗ ਬਹਾਦਰ ਮਹਾਰਾਜ ਨੌਵੇਂ ਪਾਤਸ਼ਾਹ ਜੀ ਇਸ ਕਥਨ ਦੀ ਬੜੀ ਹੀ ਸੋਹਣੀ ਵਿਆਖਿਆ ਆਪਣੀ ਬਾਣੀ ਚ ਕਰਦੇ ਨੇ। ਅਸੀਂ ਉਹਨਾਂ ਦਾ ਸ਼ਬਦ ਕਈ ਵਾਰ ਮੁੱਖ ਵਾਕ ਦੇ ਰੂਪ ਵਿਚ ਪੜ੍ਹਦੇ ਸੁਣਦੇ ਹਾਂ, ਜਿੱਥੇ ਮਹਾਰਾਜ ਨੇ ਕਿਹਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨ। ਹੁਣ ਵੇਖੋ ਗੱਲ ਕਿੱਡੀ ਕੀਮਤੀ ਹੈ, ਸ਼ਬਦਾਂ ਵੱਲ ਜੇ ਧਿਆਨ ਦੇਈਏ ਤੇ ਗੱਲ ਆਪ ਹੀ ਅਰਥ ਹੋ ਜਾਂਦੇ ਨੇ। ਇਹ ਨਹੀਂ ਕਿਹਾ ਵੀ ਦੁੱਖ ਆਉਂਦਾ ਨਹੀਂ, ਆਖਿਆ ਤਾਂ ਕੁਦਰਤੀ ਹੈ ਭਾਈ, ਕਿਹਨੂੰ ਨਹੀਂ ਆਇਆ ਅੱਜ ਤੱਕ ਸੰਸਾਰ ਚ, ਵੱਡੇ ਵੱਡੇ ਪੈਗੰਬਰਾਂ ਨੂੰ ਨਹੀਂ ਆਇਆ, ਤਕਲੀਫ ਜਿਹੜੀ ਹੈ ਸੰਸਾਰ ਦੀ ਉਹ ਗੁਰੂਆਂ ਦੇ ਸਾਹਮਣੇ ਨਹੀਂ ਆਈ, ਭਗਤਾਂ ਦੇ ਸਾਹਮਣੇ ਨਹੀਂ ਆਈ, ਧਰਮੀਆਂ ਦੇ ਸਾਹਮਣੇ ਨਹੀਂ ਆਈ, ਸਾਰਿਆਂ ਦੇ ਆਈ। ਆਖਿਆ ਦੁੱਖ ਮੈਂ, ਦੁੱਖ ਵਿਚ ਦੁੱਖ ਦਾ ਮਾਹੌਲ ਵੀ ਹੋਵੇ ਪਰ ਅਗਲੀ ਗੱਲ ਹੈ ਦੁੱਖ ਨਹੀਂ ਮੰਨ, ਦੁੱਖ ਉਹਦੀ ਸੁਰਤ ਉੱਤੇ ਪ੍ਰਭਾਵ ਨਹੀਂ ਪਾਸ, ਦੁੱਖ ਆਇਆ ਜ਼ਰੂਰ ਇਹ ਵੀ ਆਉਂਦਾ ਨਹੀਂ ਪਰ ਦੁੱਖ ਉਹਨੂੰ ਡੇਗ ਨਹੀਂ ਸਕਿਆ, ਦੁੱਖ ਉਹਨੂੰ ਥੜਕਾ ਨਹੀਂ ਸਕਿਆ, ਉਹਨੇ ਦੁੱਖ ਨੂੰ ਅੰਦਰੋਂ ਪ੍ਰਵਾਨ ਨਹੀਂ ਕੀਤਾ। ਦੁੱਖ ਆਇਆ, ਸਰੀਰ ਤੇ ਆਇਆ, ਝੱਲਿਆ ਵੀ, ਸਹਿਣ ਵੀ ਕੀਤਾ ਪਰ ਸੁਰਤ ਉੱਚੀ ਰਹੀ, ਸੁਰਤ ਨਹੀਂ ਡਿੱਗਣ ਦਿੱਤੀ। ਬਸ ਇਉਂ ਕਹਿ ਲਓ, ਮੈਂ ਕਈ ਵਾਰ ਮਹਿਸੂਸ ਕਰਦਾ ਦੁਨੀਆਂ ਦਾਅਵੇ ਕੀ ਕਰਦੀ ਹੈ, ਸਮੇਤ ਸਾਡੇ ਅਸੀਂ ਧਰਮ ਪ੍ਰਚਾਰਕ ਵੀ ਦਾਅਵੇ ਕਰਾਂ ਵੀ ਸਾਡਾ ਕਿਹਾ ਮੰਨ ਲਓ ਤੁਸੀਂ, ਤੁਹਾਨੂੰ ਦੁੱਖ ਨਹੀਂ ਆਏਗਾ, ਇਹ ਸਭ ਫਰੌਡ ਹੈ ਤੇ ਝੂਠ ਹੈ। ਭਾਵੇਂ ਕੋਈ ਸੰਤ ਖਵਾਉਣ ਵਾਲਾ ਇਹ ਗੱਲ ਕਹੇ, ਪ੍ਰਚਾਰਕ ਖਵਾਉਣ ਵਾਲਾ ਕਹੇ, ਭਾਵੇਂ ਕੋਈ ਮਹਾਤਮਾ ਖਵਾਉਣ ਵਾਲਾ ਕਹੇ, ਜੋਤਸ਼ੀ ਤਾਂਤਰਿਕ ਪੰਧਾ ਕੋਈ ਵੀ ਇਹ ਗੱਲ ਕਹੇ, ਕਾਜ਼ੀ ਤੇ ਪੰਡਿਤ ਕਹੇ, ਮੁਲਾਣਾ ਕਹੇ, ਪਾਦਰੀ ਕਹੇ, ਕੋਈ ਵੀ ਧਰਮ ਮੁਖੀ ਕਹੇ ਕਿ ਤੁਹਾਨੂੰ ਦੁੱਖ ਨਹੀਂ ਆਏਗਾ ਜੇ ਆਹ ਗੱਲ ਮੰਨ ਲਓਗੇ, ਕਿਉਂ ਨਹੀਂ ਆਏਗਾ ਬਈ, ਤੁਸੀਂ ਕੁਦਰਤ ਬਦਲ ਦਿੱਤੀ ਹੈ, ਨਾ ਕੁਦਰਤ ਨੂੰ ਕੋਈ ਬਦਲ ਸਕਿਆ ਤੇ ਨਾ ਇਸ ਨੂੰ ਬਦਲਣ ਦੀ ਤਾਕਤ ਕਿਸੇ ਮਨੁੱਖ ਪ੍ਰਾਣੀ ਮਾਤਰ ਦੇ ਹੱਥ ਵਿਚ ਹੈ, ਨਹੀਂ ਬਦਲਦੀ ਹੈ। ਜਿਹੜੇ ਪੁਜਾਰੀ ਦਾਅਵਾ ਕਰਦੇ ਨੇ, ਜੇ ਪਾਦਰੀ ਦਾਅਵਾ ਕਰੇ ਵੀ ਦੁੱਖ ਨਹੀਂ ਆਏਗਾ ਤੇ ਉਹਨੂੰ ਪੁੱਛੇ ਵੀ ਸਲੀਬ ਤੂੰ ਗਲ ਚ ਟੰਗ ਕੇ ਰੱਖਦਾ, ਤੂੰ ਆਖਦਾ ਦੁੱਖ ਕਿਉਂ ਨਹੀਂ ਆਏਗਾ ਬਈ, ਜੇ ਹਜ਼ਰਤ ਈਸਾ ਨੂੰ ਆਇਆ ਤੇ ਕਿਉਂ ਨਹੀਂ ਆਏਗਾ। ਜੇ ਸਿੱਖ ਦਾਅਵਾ ਕਰੇ ਵੀ ਬਾਹਰੀ ਤੌਰ ਤੇ ਕੋਈ ਮੁਸ਼ਕਲ ਨਹੀਂ ਆਏ, ਕੋਈ ਔਖਾ ਵਿਪਦਾ ਦਾ ਸਮਾਂ ਕਿਉਂ ਨਹੀਂ ਆਏਗਾ ਬਈ, ਮਾਛੀਵਾੜੇ ਦੀਆਂ ਕਹਾਣੀਆਂ ਤੇ ਸਾਖੀਆਂ ਇਤਿਹਾਸ ਦੇ ਪੰਨਿਆਂ ਤੋਂ ਕੌਣ ਪੜ੍ਹਦਾ ਤੇ ਕੌਣ ਸੁਣਾਉਂਦਾ।
ਜੇ ਕੋਈ ਕਾਜ਼ੀ ਦਾਵਾ ਕਰੇ ਤੇ ਉਹਨੂੰ ਪੁੱਛੋ, ਹਜ਼ਰਤ ਮੁਹੰਮਦ ਸਾਹਿਬ ਦਾ ਜੀਵਨ ਕਦੇ ਪੜ੍ਹਿਆ? ਬੋਧੀ ਕੋਈ ਦਾਵਾ ਕਰੇ ਮਹਾਤਮਾ ਬੁੱਧ ਦਾ ਜੀਵਨ ਸੰਘਰਸ਼ ਕਦੇ ਪੜ੍ਹਿਆ? ਸੰਸਾਰ ਦੇ ਅੰਦਰ ਚੰਗੇ ਤੇ ਮਾੜੇ ਸਮੇਂ ਵਾਪਰਦੇ ਹਨ। ਬਾਣੀ ਨੇ ਤਾਂ ਹੀ ਕਿਹਾ ਨਾ ਕਿ ਸੁੱਖ ਤੇ ਦੁੱਖ ਕੀ ਨੇ, ਦੋਏ ਦਰ ਕੱਪੜੇ, ਦੋਏ ਦਰ, ਰੱਬ ਦੇ ਦਰ ਤੋਂ ਮਿਲੇ ਹੋਏ ਦੋ ਵਸਤਰ, ਕਦੇ ਸੁੱਖ ਆ ਗਿਆ ਕਦੇ ਦੁੱਖ ਆ ਗਿਆ। ਸਰੀਰ ਵੀ ਰੋਗੀ ਹੁੰਦਾ, ਸਰੀਰ ਤੰਦਰੁਸਤ ਵੀ ਹੁੰਦਾ, ਘਾਟੇ ਵੀ ਪੈਂਦੇ ਨੇ, ਵਾਧੇ ਵੀ ਹੁੰਦੇ ਨੇ, ਮਿਲਾਪ ਵੀ ਹੁੰਦੇ ਨੇ ਸੰਸਾਰ ਚ, ਵਿਛੋੜੇ ਵੀ ਪੈਂਦੇ ਨੇ, ਜਨਮ ਹੋਏ ਮੌਤ ਵੀ ਹੋਏਗੀ। ਕਿਉਂ ਨੀ ਹੋਏ? ਤਾਂ ਕੁਦਰਤ ਦਾ ਨੇਮ ਹੈ, ਇਹ ਬਦਲ ਨਹੀਂ ਸਕਦਾ, ਨਾ ਇਹਨੂੰ ਕੋਈ ਬਦਲ ਸਕੇ। ਹੁਣ ਅਗਲੀ ਗੱਲ ਕਿਹੜੀ ਹੈ? ਦੁਨੀਆ ਇਹ ਦਾਅਵੇ ਕਰਦੀ ਹੈ ਦੁੱਖ ਨਹੀਂ ਆਏਗਾ ਜੇ ਸਾਡੀ ਗੱਲ ਮੰਨੋਗੇ। ਗੁਰੂ ਗ੍ਰੰਥ ਸਾਹਿਬ ਕਹਿੰਦੇ, ਵੇਖ ਪਿਆਰਿਆ, ਧੋਖੇਵਾੜੀ ਗੱਲ ਕੋਈ ਨਹੀਂ, ਜਿਹੜੇ ਦੁੱਖ ਤਾਂ ਤੇਰੇ ਮਨ ਕਰਕੇ ਪੈਦਾ ਹੋਏ ਉਹ ਮੈਂ ਹਟਾ ਦਿਆਂਗਾ ਜੇ ਮੇਰੇ ਉਪਦੇਸ਼ ਨੂੰ ਤੂੰ ਮੰਨ ਲਵੇਂ। ਜਿਹੜੇ ਕੁਦਰਤੀ ਹਨ, ਹਾਲਾਤ ਮੁਤਾਬਕ ਹਨ, ਉਹਨਾਂ ਨੂੰ ਸਹਿਣ ਦੀ ਸ਼ਕਤੀ ਮੈਂ ਤੈਨੂੰ ਦੇ ਦਿਆਂਗਾ, ਪਰ ਮੈਂ ਇਹ ਤੇਰੇ ਨਾਲ ਝੂਠਾ ਵਾਅਦਾ ਨਹੀਂ ਕਰਦਾ ਵੀ ਹਟਾ ਦਿਆਂਗਾ, ਨਾ, ਤੈਨੂੰ ਅਵਸਥਾ ਇਹੋ ਜਿਹੀ ਦੇ ਦਿਆਂਗਾ ਵੀ ਦੁੱਖ ਵਿੱਚ ਵੀ ਤੂੰ ਦੁੱਖ ਮੰਨੇਗਾ ਨਹੀਂ, ਅਵਸਥਾ ਦੇ ਦਿਆਂਗਾ, ਜੀਵਨ ਇਹੋ ਜਿਹਾ ਬਣਾ ਦਿਆਂਗਾ, ਇਹ ਮੇਰੇ ਵੱਸ ਦੀ ਗੱਲ ਹੈ। ਪਰ ਜਿਹੜੇ ਬਾਕੀ ਲੋਕ ਦਾਵਾ ਕਰਦੇ ਨਾ, ਇਹਦਾ ਮਤਲਬ ਜਾਂ ਤਾਂ ਉਹਨਾਂ ਨੇ ਦਾਵਾ ਇਹ ਕਰ ਦਿੱਤਾ ਹੈ ਵੀ ਅਸੀਂ ਰੱਬ ਦੀ ਕੁਦਰਤ ਨੂੰ ਬਦਲ ਦਿਆਂਗੇ, ਜਾਂ ਬਦਲ ਲਿਆ ਹੈ, ਤੇ ਉਹਨਾਂ ਦੇ ਦਾਅਵੇ ਸੱਚ ਨਹੀਂ। ਹਾਂ, ਤੂੰ ਝੂਠ ਤੇ ਵਿਸ਼ਵਾਸ ਕਰਨਾ ਤੇ ਕਰੀ ਚੱਲ, ਪਰ ਸਚਾਈ ਇਹੋ ਹੀ ਹੈ। ਤੂੰ ਬਾਣੀ ਨੇ ਕੀ ਕਿਹਾ? ਜੋ ਨਾਰ ਦੁੱਖ ਮੈਂ ਦੁੱਖ ਨਹੀਂ ਮੰਨੈ, ਦੁੱਖ ਵਿੱਚ ਡਿੱਗਦਾ ਨਹੀਂ, ਤੇ ਅੱਗੇ ਕਿਹਾ ਸੁੱਖ ਸਨੇਹ ਅਰ ਭੈ ਨਹੀਂ ਜਾਗੈ, ਸੁੱਖ ਵਿੱਚ ਹੰਕਾਰੀ ਨਹੀਂ ਹੁੰਦਾ, ਸੁੱਖ ਵਿੱਚ ਮੁਬਤਲਾ ਖਚਿਤ ਨਹੀਂ ਹੁੰਦਾ, ਕੰਚਨ ਮਾਟੀ ਮੰਨੈ, ਉਹ ਲੋਹੇ ਉਹ ਸੋਨੇ ਨੂੰ ਮਿੱਟੀ ਮੰਨਦਾ, ਭਾਵ ਉਹਨੂੰ ਪਤਾ ਹੈ ਵੀ ਇਹ ਕੀਮਤ ਵਾਲੀ ਚੀਜ਼ ਵੀ ਅਖੀਰ ਨਾਸ਼ ਹੋਏਗੀ, ਉਹਦਾ ਹਸ਼ਰ ਜਾਣਦਾ। ਗਰੀਬ ਨਵਾਜ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਉਹਦੇ ਵਾਸਤੇ ਦੁੱਖ ਸੁੱਖ ਸਮਾਨ ਹੋ ਗਏ। ਗਿਆਨੀ ਤਤ ਗੁਰਮੁਖ ਵਿਚਾਰੀ, ਗਿਆਨੀ ਦਾ ਮਤਲਬ ਹੈ ਰੱਬ ਨਾਲ ਪ੍ਰਭੂ ਨਾਲ ਡੂੰਘੀ ਸਾਂਝ ਬਣਾ ਕੇ ਰੱਖਣ ਵਾਲਾ, ਪਰਮੇਸ਼ਰ ਨਾਲ ਡੂੰਘੀ ਸਾਂਝ ਰੱਖਣ ਵਾਲਾ। ਤਤ, ਤਤ ਦਾ ਮਤਲਬ ਹੁੰਦਾ ਹੈ ਨਿਚੋੜ, ਅਰਕ ਕੱਢ ਲਿਆ ਜਾਏ ਕਿਸੇ ਚੀਜ਼ ਦਾ, ਨਿਚੋੜ ਕੱਢ ਲਿਆ ਜਾਏ, ਪੂਰਾ ਅਸਰ ਗ੍ਰਹਿਣ ਕਰ ਲਿਆ ਜਾਏ, ਉਹਨੂੰ ਅਸੀਂ ਕਹਿੰਦੇ ਹਾਂ ਤਤ। ਨਿਚੋੜ ਦੀ ਬਾਤ, ਗੁਰਮੁਖ ਵਿਚਾਰੀ, ਗੁਰਮੁਖ ਦਾ ਭਾਵ ਹੈ ਗੁਰੂ ਦੇ ਰਾਹੀਂ, ਐਸੇ ਪਿਆਰੇ ਨੇ ਗੁਰੂ ਦੇ ਰਾਹੀਂ ਅਕਾਲ ਪੁਰਖ ਵਾਹਿਗੁਰੂ ਦੀ ਪਛਾਣ ਕਰ ਲਈ। ਤਤ ਕੀ ਹੈ? ਨਿਚੋੜ ਕੀ ਹੈ? ਸੱਚ, ਅਕਾਲ ਪੁਰਖ, ਸਾਰੀ ਗੱਲ ਦਾ ਨਿਚੋੜ ਅਕਾਲ ਪੁਰਖ ਹੈ, ਸਾਰੀ ਕਾਇਨਾਤ ਦਾ ਕੇਂਦਰ ਬਿੰਦੂ ਅਕਾਲ ਪੁਰਖ ਹੈ, ਧਰਮ ਦੀ ਦੁਨੀਆ ਦਾ ਕੇਂਦਰੀ ਨੁਕਤਾ ਅਕਾਲ ਪੁਰਖ ਹੈ। ਤੋ ਇਹ ਤੱਤ ਹੈ, ਇਸ ਤੱਤ ਦੀ ਵਿਚਾਰ ਜਿਹੜੀ ਹੈ ਕਰਕੇ ਡੂੰਘੀ ਸਾਂਝ ਅਕਾਲ ਪੁਰਖ ਨਾਲ ਕਿਸ ਨੇ ਬਣਾਈ? ਜਿਸ ਨੇ ਗੁਰੂ ਦੇ ਉਪਦੇਸ਼ ਨੂੰ ਸਮਝਿਆ ਤੇ ਜੀਵਿਆ, ਕਿਉਂਕਿ ਗੁਰੂ ਸਾਨੂੰ ਕੇਂਦਰ ਨਾਲ ਜੋੜਦਾ ਹੈ ਨਾ, ਮੂਲ ਮੁੱਦੇ ਨਾਲ ਜੋੜਦਾ, ਗੁਰੂ ਸਾਨੂੰ ਇਧਰ ਉਧਰ ਭਟਕਣ ਨਹੀਂ ਦਿੰਦਾ। ਤਾਂ ਹੀ ਉਹ ਬਾਣੀ ਦੇ ਵਿੱਚ ਮਹਾਰਾਜ ਨੇ ਬਚਨ ਕਿਹਾ, ਸਾਧ ਕੈ ਸੰਗ ਨ ਵਿੰਗਾ ਪੈਰ, ਵਿੰਗਾ ਮਤਲਬ ਵਿੰਗਾ, ਵਿੰਗੇ ਪਾਸੇ ਨਹੀਂ ਤੁਰਦਾ, ਪੈਰ ਪੁੱਠੇ ਪਾਸੇ ਨਹੀਂ ਜਾਂਦਾ, ਜੇ ਸੰਗ ਸਾਧ ਗੁਰੂ ਦਾ ਹੋ ਜਾਏ, ਜੇ ਸੰਗ ਗੁਰੂ ਦਾ ਹੋ ਜਾਏ ਤਾਂ ਵਿੰਗੇ ਪਾਸੇ ਵੱਲ ਪੈਰ ਨਹੀਂ, ਭਾਵ ਪੁੱਠੇ ਰਾਹ ਤੇ ਫਿਰ ਪੈਰ ਨਹੀਂ ਪੈਂਦੇ।
ਇਧਰ ਉਧਰ ਥਿੜਕਦਾ ਨਹੀਂ ਬੰਦਾ, ਫਿਰ ਉਹ ਸਿੱਧਾ ਰਸਤਾ ਹੈ। ਗੁਰੂ ਦਾ ਇੱਕੋ ਹੀ ਕਰਮ ਹੈ ਅਕਾਲ ਪੁਰਖ ਨਾਲ ਮਿਲਣ ਦੀ ਜੁਗਤ ਆਪਣੇ ਉਪਦੇਸ਼ ਰਾਹੀਂ ਸਿੱਖ ਨੂੰ ਬਖਸ਼ਿਸ਼ ਕਰਨੀ। ਇਸੇ ਵਾਸਤੇ ਆਸਾ ਕੀ ਵਾਰ ਚ ਆਪਾਂ ਪੜ੍ਹਦੇ ਹਾਂ, ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਓ। ਕਿਉਂ ਭਲਾ? ਕਿਉਂਕਿ ਸਤਿਗੁਰ ਵਿੱਚ ਆਪ ਰੱਖੇ ਹੋਣ ਕਰ ਪ੍ਰਗਟ ਆਖ ਸੁਣਾਇਆ। ਸਤਿਗੁਰੂ ਦੇ ਵਿੱਚ ਅਕਾਲ ਪੁਰਖ ਸਾਖਿਆਤ ਹੈ। ਗੁਰੂ ਉਸ ਅਕਾਲ ਪੁਰਖ ਨੂੰ ਮਿਲਾਉਣ ਦਾ ਸਭ ਤੋਂ ਵੱਡਾ ਵਸੀਲਾ ਤੇ ਸਾਧਨ ਹੈ। ਗੁਰੂ ਸਾਨੂੰ ਜੁਗਤ ਦਿੰਦਾ, ਉਸ ਜੁਗਤ ਨੂੰ ਸਿੱਖ ਕਮਾਉਂਦਾ ਤੇ ਕਮਾ ਕੇ ਉਹ ਅਕਾਲ ਪੁਰਖ ਵਿੱਚ ਅਭੇਦ ਹੋ ਜਾਂਦਾ। ਇਸੇ ਕਰਕੇ ਗਿਆਨੀ ਤਤ ਗੁਰਮੁਖ ਵਿਚਾਰੀ, ਨਾਨਕ ਜਾ ਕਉ ਕਿਰਪਾ ਧਾਰੀ। ਇਹ ਨਾਨਕ ਜਿਸ ਉੱਤੇ ਵਾਹਿਗੁਰੂ ਅਕਾਲ ਪੁਰਖ ਨੇ ਬਖਸ਼ਿਸ਼ ਕਰ ਦਿੱਤੀ, ਰਹਿਮਤ ਕਰ ਦਿੱਤੀ, ਉਹਦੀ ਬਖਸ਼ਿਸ਼ ਨਾਲ ਹੀ ਇਹ ਸਿਰੇ ਚੜਿਆ। ਹੁਣ ਵੇਖੋ ਬਾਰ ਬਾਰ ਸਾਰੀ ਬਾਣੀ ਦੇ ਵਿੱਚ ਨਾ ਜਿੱਥੇ ਵੀ ਗੱਲ ਗੁਰੂ ਪਾਤਸ਼ਾਹ ਸਮਝਾਉਂਦੇ ਨੇ, ਫਿਰ ਅਖੀਰ ਤੇ ਕਹਿੰਦੇ ਨੇ ਉਹਦੀ ਰਹਿਮਤ ਤੋਂ ਬਿਨਾਂ ਇਹ ਗੱਲ ਹੋਣੀ ਨਹੀਂ, ਉਹਦੀ ਬਖਸ਼ਿਸ਼ ਤੋਂ ਬਿਨਾਂ ਇਹ ਗੱਲ ਸਿਰੇ ਨਹੀਂ ਚੜ੍ਹਨੀ। ਇਹਦਾ ਮਤਲਬ ਹੈ ਹੇ ਮਨੁੱਖ, ਆਪਣੀ ਘਾਲਣਾ ਤੇ ਆਪਣੀ ਘਾਲਣਾ ਘਾਲੀ ਉਦਮ ਕਰੀ, ਪਰ ਇਹ ਗਰੂਰ ਕਦੇ ਨਾ ਕਰੀ ਵੀ ਮੈਂ ਆਪਣੇ ਉਦਮ ਨਾਲ ਹੀ ਸਾਰਾ ਕੁਝ ਪਾਇਆ। ਇਹ ਹਉਮੈ ਤੇਰੇ ਜੀਵਨ ਵਿੱਚ ਨਾ ਆ ਜਾਏ। ਤੈਨੂੰ ਇਹ ਸਮਝ ਹੋਣੀ ਚਾਹੀਦੀ ਏ ਵੀ ਉਦਮ ਦੀ ਦਾਤ ਦੇਣ ਵਾਲਾ ਵੀ ਉਹ ਆਪ ਹੈ। ਕਿ ਤੂੰ ਕਿਤੇ ਆਪਣੇ ਉਦਮ ਤੇ ਹੀ ਗਰੂਰ ਕਰਕੇ ਬਹਿ ਜਾਏ, ਇੱਥੇ ਰੁਕ ਜਾਏ ਕਿ ਵੀ ਇਹਦੀ ਹਉਮੈ ਪੈਦਾ ਕਰ ਲਵੇ ਜੀਵਨ ਵਿੱਚ, ਤੈਨੂੰ ਇਹ ਸਮਝ ਹੋਣੀ ਚਾਹੀਦੀ ਵੀ ਇਹ ਉਦਮ ਕਰਵਾਉਣ ਦੀ ਸਮਰੱਥਾ ਵੀ ਉਸ ਕਰਤੇ ਨੇ ਆਪ ਬਖਸ਼ਿਸ਼ ਕੀਤੀ ਹੈ। ਤੋ ਬਾਣੀ ਚ ਸ਼ਬਦ ਆਇਆ ਨਾ, ਉਦਮ ਕਰੋ ਕਰਾਵੋ ਠਾਕੁਰ। ਤੂੰ ਕਰਾਏ ਤੇ ਮੈਂ ਕਰ ਸਕਦਾ, ਨਹੀਂ ਤੇ ਮੈਂ ਕਹਾਉਣਾ ਮੇਰੀ ਕੀ ਸਮਰੱਥਾ, ਮੇਰੀ ਕੀ ਪਾਇਆ। ਭਾਵ ਉਸ ਕੁਦਰਤ ਦੇ ਰਚੇਤਾ ਸਿਰਜਣਹਾਰ ਦੀ ਵੱਡੀ ਕੁਦਰਤ ਦੇ ਸਾਹਮਣੇ ਜਦੋਂ ਮਨੁੱਖ ਆਪਣੀ ਪਾਇਆ ਨੂੰ ਸਮਝ ਲੈਂਦਾ ਹੈ ਤਾਂ ਬੜੇ ਧੰਦਿਆਂ ਤੋਂ, ਝੰਝਟਾਂ ਤੇ ਜੰਜਾਲਾਂ ਤੋਂ ਉਹ ਰਹਿਤ ਹੋ ਜਾਂਦਾ ਹੈ। ਬੜੇ ਬੋਝ ਜਿਹੜੇ ਉਹਨੇ ਹਉਮੈ ਦੇ ਚੁੱਕੇ ਹੁੰਦੇ ਨਾ ਆਪਣੇ ਜੀਵਨ ਤੇ, ਉਹ ਫਿਰ ਛੁੱਟ ਜਾਂਦੇ ਨੇ। ਉਹਨਾਂ ਬੋਝਾਂ ਤੋਂ ਮੁਕਤ ਹੋਣ ਦਾ, ਉਸ ਭਾਰ ਹੇਠੋਂ ਨਿਕਲਣ ਦਾ ਇੱਕੋ ਹੀ ਢੰਗ ਹੈ ਵੀ ਮਨੁੱਖ ਨੂੰ ਆਪਣੀ ਪਾਇਆ ਸਮਝ ਆ ਜਾਏ। ਜਿਵੇਂ ਕਿ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਹੋਏ। ਸਤਿਗੁਰੂ ਕਹਿੰਦੇ ਨਾਨਕ ਜਾ ਕਉ ਕਿਰਪਾ ਧਾਰੀ, ਜਿਸ ਉੱਤੇ ਅਕਾਲ ਪੁਰਖ ਜੀ ਆਪਣੀ ਮਿਹਰ ਆਪਣੀ ਬਖਸ਼ਿਸ਼ ਕਰਦੇ ਨੇ, ਐਸੇ ਮਨੁੱਖ ਦੀ ਸਾਂਝ ਗੁਰੂ ਦੇ ਉਪਦੇਸ਼ ਦੀ ਕਮਾਈ ਕਰਦਿਆਂ ਅਕਾਲ ਪੁਰਖ ਨਾਲ ਬਣ ਜਾਂਦੀ ਹੈ, ਉਸ ਨੂੰ ਸਮਝ ਆ ਜਾਂਦੀ ਏ। ਫੋਕਟ ਭੇਖ, ਵਿਖਾਵੇ ਬਾਜੀਆਂ, ਕਰਮ ਕਾਂਡੀ ਜੀਵਨ ਔਰ ਕੇਵਲ ਗੱਲਾਂ ਬਾਤਾਂ ਨਾਲ ਡੰਗ ਸਾਰਨ ਵਾਲੀ ਅਵਸਥਾ, ਸੁਭਾਅ ਅਤੇ ਫੋਕਟ ਦੀਆਂ ਸਮਾਧੀਆਂ ਲਾਉਣ ਨਾਲ, ਮਨ ਅਠ ਕਰਨ ਨਾਲ ਕੋਈ ਉਸ ਤੱਕ ਨਹੀਂ ਪਹੁੰਚਦਾ। ਉਸ ਵਾਹਿਗੁਰੂ ਦੀ ਅਕਾਲ ਪੁਰਖ ਦੇ ਗੁਣਾਂ ਦੀ ਸੋਝੀ ਗੁਰੂ ਦੇ ਉਪਦੇਸ਼ ਰਾਹੀਂ ਹੀ ਗ੍ਰਹਿਣ ਕਰਕੇ ਜੀਵਨ ਨੂੰ ਗੁਰਮਤ ਮੁਤਾਬਕ ਢਾਲ ਕੇ ਹੀ ਹੁੰਦੀ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਧੰਨ ਗੁਰੂ ਗ੍ਰੰਥ